समाल दोए कर जोड़ मांगो एक दाना साहिब तुथे पावा सास सास नानक आदे आठ पहर गुण गावा बिसर नाही दातार अपना नाम देवो गुण गावा दिन रात नानक चाहो एहो गुण गावा दिन रात नानक चाहो एहो। परम सम्मान योग सतगुरु गुरु ग्रंथ साहिब महाराज जी की पावन पवित्र हजूरी अंदर सुभायमान होए बैठे गुरु सवारे सत संगी जनों, आप जी ने सत्कार योग भाई साहब जी कुरा पासों अमृत गुरबाणी का कीर्तन सरवण किया है, जिवें आप जी नूं प्रबंधक साहबान ने और सत्कार योग भाई साहब जी खोणा ने भी जानकारी दिती है कि उन्हां दे सत्कार योग पिता जी परमेश्वर दा सदा आया अकाल चलाना कर गए ने। गुरु के सिख ने भाणे विच अपनी जिंदगी नूं बतीत करना है, पर ए भी एक मनुखी शरीर दा सुभाव है। पर देश विच आपां सारे बैठे एक पंजाबी दे शायर ने कहा है, रुलदे ने जो परदेशां विच रोजी दे खातर परतनगे देश अपने कदी कुछ तां सेकणगे मां दे सिवे दी अग बाकी कर कबरां दे रुख हेठ जा बहण। हकीकत है जो ने कहा वो सच्चाई है। आप संगत दे चरणां विच दास वल्लों भी अज खास करके बेनती है, एक तां भाई साहिब जी होणी और दूसरे बाहर जो नौजवान जिस दी मौत हुई एक्सीडेंट विच उन्हां वल्लों बेनती है कि उहदी लाश उस शरीर नूं इंडिया पहुंचाना है। भावें पता है कि आप दसां लवां दी किरत करन वाले अपने परिवारां दा बच्चियां दा गुजारा भी चलांदे हो, फिर भी धन गुरु ग्रंथ साहिब जी ने गुरु संगत दी उपमा कीती है। मैं आप जी दे चरणां विच जरूर यह बेनती करनी चाहना कि इन्हां दो परिवारां दी मदद वित अनुसार आपां सारे रल के करिए। केवल आप जी नहीं, दास भी जितने को हो सके, आस है कि मेरी बेनती आप प्रवान करोगे। आओ साध संगत जी, धन गुरु ग्रंथ साहिब कृपालू जी उन्हां दे पावन पवित्र बचना ते आधारित जो अरदास रोजाना आपां करने हैं, उस अरदास विच कल इस विषय ते पहुंचे सां कि सिखां नूं सिखी दा रात सिर्फ बेनती कीती सी कि दातार केवल एक परमात्मा है ते जदो कोई दान मंगन जांदा है ते दान दा अखरी अर्थ ही ए वे कि मंगन वाले दा अपना कोई हक नहीं, ए तां दाते दी मर्जी है कि त्रुट के झोली विच ए खैर पा दे। दाते दी अपना बिरद है, वो त्रुट पवे ते मंगन आए दी झोली विच खैर पाए। सिख ने जदो अरदास कीती ते सब तो पहली दाते ने मंगी के दाता कर्म मेरे नहीं गुण मेरे कोल नहीं, पर इस कृपालता कर मैं सब तो पहला सत दान जेड़े मंगे ने इन्हां दाना विचों सिखी दा दान मंगन आया।
ਉਹ ਸੱਤ ਦਾਨ ਕਿਹੜੇ ਨੇ? ਰਾਤ ਵੀ ਅਰਜ਼ ਕੀਤੀ ਸੀ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਕ ਦਾਨ, ਵਿਵੇਕ ਦਾਨ, ਵਿਸ਼ਵਾਸ ਦਾਨ, ਭਰੋਸਾ ਦਾਨ ਤੇ ਸਤਵਾਂ ਦਾਨ ਸੀ ਦਾਨਾ ਸਿਰ ਦਾਨ ਨਾਮ ਦਾਨ। ਆਓ ਕਰੋ ਕਿਰਪਾਲਤਾ ਸਾਧ ਸੰਗਤ, ਆਪ ਸਮੂਹ ਮਾਈ ਭਾਈ ਇਕਾਗਰਤਾ ਬਖਸ਼ੋ, ਸਮੇਂ ਅੰਦਰ ਰਹਿ ਕੇ ਇਸ ਵਿਸ਼ੇ ਨੂੰ ਆਪਾਂ ਅੱਜ ਅੱਗੇ ਤੋਰੀਏ। ਕਰੋ ਕਿਰਪਾਲਤਾ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਗੁਰਬਾਣੀ ਦੇ ਅੰਦਰ ਸਿੱਖ ਸ਼ਬਦ, ਗੁਰਸਿੱਖ ਸ਼ਬਦ, ਸੇਵਕ ਸ਼ਬਦ, ਜਨ, ਦਾਸ ਇਹ ਸ਼ਬਦ ਕਈ ਵਾਰੀ ਹਜ਼ੂਰ ਨੇ ਵਰਤੋਂ ਵਿੱਚ ਬਾਣੀ ਵਿੱਚ ਲਿਆਂਦਾ ਹੈ। ਅਸੀਂ ਆਮ ਤੌਰ ਤੇ ਇਸ ਸ਼ਬਦ ਦੀ ਵਿਆਖਿਆ ਜਦੋਂ ਕਰਨ ਲੱਗਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਟੇਕ ਲਈਏ ਤੇ ਸਮਝ ਪੈ ਜਾਏ ਵੀ ਸਿੱਖ ਦੀ ਪਰਿਭਾਸ਼ਾ ਕੀ ਹੈ, ਕੌਣ ਹੈ ਸਿੱਖ। ਹਜ਼ੂਰ ਨੇ ਇੱਕ ਕਿਰਪਾ ਕੀਤੀ ਹੈ। ਵੈਸੇ ਸਿੱਖ ਦਾ ਅਖਰੀ ਅਰਥ ਹੈ ਕਿ ਸਿੱਖਿਆ ਨੂੰ ਗ੍ਰਹਿਣ ਕਰਨ ਵਾਲਾ। ਜੇ ਆਮ ਅਰਥ ਲੋਕਾਚਾਰੀ ਵਿੱਚ ਕਰੀਏ ਤੇ ਅਰਥ ਹੋਣਗੇ ਸਿੱਖਿਆ ਗ੍ਰਹਿਣ ਕਰਨ ਵਾਲਾ, ਤੇ ਜਦੋਂ ਗੁਰਮਤਿ ਦੀ ਰੋਸ਼ਨੀ ਵਿੱਚ ਇਹ ਸ਼ਬਦ ਦੀ ਵਿਆਖਿਆ ਕਰਾਂਗੇ ਤੇ ਇਹਦੇ ਅਰਥ ਹੋਣਗੇ ਕਿ ਗੁਰੂ ਕੀ ਸਿੱਖੀ ਨੂੰ ਕਮਾਉਣ ਵਾਲਾ, ਗੁਰੂ ਕੇ ਉਪਦੇਸ਼ ਨੂੰ ਕਮਾਉਣ ਵਾਲਾ। ਤੇ ਸਿੱਖ ਸ਼ਬਦ ਇੰਨਾ ਵਿਸ਼ਾਲ ਹੈ, ਮੈਂ ਕਹਿੰਦਾ ਇਸ ਸ਼ਬਦ ਦਾ ਕਦੀ ਅੰਤ ਪਾਏ ਨਹੀਂ ਜਾ ਸਕਦਾ। ਉਹ ਕਿਵੇਂ? ਪਹਿਲਾ ਬਚਨ ਕਿ ਸਿੱਖੀ ਦਾ ਦਾਨ ਮੰਗਣ ਲੱਗਿਆ। ਜਦੋਂ ਸਿੱਖ ਸ਼ਬਦ ਪੜ੍ਹਨੇ ਹਨ ਤੇ ਆਮ ਕੋਈ ਦੁਨੀਆਦਾਰ ਬੰਦਾ ਕੋਈ ਗੁਣ ਗ੍ਰਹਿਣ ਕਰਨਾ ਚਾਹੇ, ਸਾਰੀ ਜ਼ਿੰਦਗੀ ਸਿੱਖ ਦਾ ਰਹਿ ਤੇ ਉਸ ਗਿਆਨ ਦਾ ਅੰਤ ਕੋਈ ਨਹੀਂ। ਪਰ ਜਦੋਂ ਗੁਰੂ ਕੋਈ ਸਿੱਖੀ ਨੂੰ ਕੋਈ ਕਮਾਣ ਚੱਲੇ, ਸਿੱਖੀ ਨੂੰ ਸਿੱਖਣਾ ਚਾਹੇ ਤੇ ਮੈਂ ਬੇਨਤੀ ਕਰਾਂ ਇਹ 1-2 ਸਾਲ ਦੀ ਖੇਡ ਨਹੀਂ, ਇਹ 3-4 ਸਾਲਾਂ ਦਾ ਕੋਰਸ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਸ਼ਬਦ ਦੀ ਰੋਸ਼ਨੀ ਵਿੱਚ ਸਿੱਖੀ ਨੂੰ ਸਿੱਖਣ ਲਈ ਕਈ ਜਨਮ ਲੱਗ ਸਕਦੇ। ਇਹਦੀ ਮੈਂ ਬੇਨਤੀ ਕਰਨੀ ਚਾਹੁੰਦਾ। ਹਜ਼ੂਰ ਕਿਰਪਾਲੂ ਜੀ ਨੇ ਜਦੋਂ ਸਿੱਖ ਦੀ ਪਰਿਭਾਸ਼ਾ ਦਿੱਤੀ ਤੇ ਐਸੀ ਬਾਤ ਕੀਤੀ, ਸਿੱਖ ਕਮਾਈ ਕਰ ਕਰਕੇ ਗੁਰੂ ਪਦਵੀ ਤੇ ਪਹੁੰਚ ਗਏ, ਪਰ ਗੁਰੂ ਪਦਵੀ ਤੇ ਬੈਠੇ ਹੋਏ ਵੀ ਸਿੱਖਾਂ ਦੇ ਚਰਨਾਂ ਦੀ ਧੂੜ ਲੋਚਦੇ ਹੈ। ਗੁਰੂ ਪਦਵੀ ਤੇ ਮੰਗਦੇ ਪਏ ਨੇ ਸਿੱਖਾਂ ਦੀ ਧੂੜ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵਿਰਾਜਮਾਨ ਨੇ ਸਿੰਘਾਸਨ ਤੇ ਉਹਨਾਂ ਦੀ ਲੋਚਾ ਕੀ ਹੈ ਕਿ ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰਸਿੱਖਾਂ ਕੀ ਕਰ ਧੂੜ ਦੇ ਖਮ ਪਾਪੀ ਪੀ ਗਤ ਪੰਨ। ਸਿੱਖ ਕਿੰਨਾ ਪੂਚਾ ਹੋਵੇਗਾ? ਗੁਰੂ ਰਾਮਦਾਸ ਕਿਰਪਾਲੂ ਜੀ ਉਹ ਆਪ ਗੁਰਗੱਦੀ ਤੇ ਵਿਰਾਜਮਾਨ ਨੇ ਤੇ ਧੂੜ ਸਿੱਖ ਦੀ ਮੰਗਦੇ ਪਏ ਨੇ। ਗੁਰੂ ਅਰਜਨ ਸਾਹਿਬ ਦਾ ਇੱਕ ਹੋਰ ਬਚਨ ਹੁੰਦਾ ਹੈ ਕਿ ਜੋ ਦੀਸੈ ਗੁਰਸਿੱਖੜਾ ਇਸ ਨਿਵ ਨਿਵ ਲਾਗੂ ਪਾਏ ਜੀਓ, ਆਖਾ ਬਿਰਥਾ ਜੀ ਕੀ ਗੁਰਸੱਜਣ ਦੇਹ ਮਿਲਾਏ ਜੀਉ। ਸਹਿਬ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਸਭ ਤੋਂ ਪਹਿਲਾਂ ਦੇਖੀਏ ਕਿ ਸਿੱਖ ਕਹਿੰਦੇ ਕਿਨੂੰ ਨੇ ਗੁਰਮਤ ਦੀ ਰੋਸ਼ਨੀ ਵਿੱਚ। ਹਜ਼ੂਰ ਨੇ ਬਾਣੀ ਵਿੱਚ 2 ਤੁਕਾਂ ਵਿੱਚ ਉੱਤਰ ਦਿੱਤਾ ਸਿੱਖ ਕੌਣ ਹੈ। ਸਤਿਗੁਰੂ ਦਾ ਬਚਨ ਹੁੰਦਾ ਹੈ, ਸੋ ਸਿੱਖ ਸਖਾ ਬੰਧਤ ਹੈ ਭਾਈ ਜੇ ਗੁਰ ਕੈ ਭਾਣੇ ਵਿੱਚ ਆਵੇ। 1 ਤੁਕ ਵਿੱਚ ਕਹਿ ਦਿੱਤਾ ਸਿੱਖ ਵੀ ਹੋਵੇ, ਭਰਾ ਵੀ ਹੋਵੇ, ਮੇਰਾ ਰਿਸ਼ਤੇਦਾਰ ਵੀ ਉਹ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਆਉਂਦਾ ਹੈ, ਤੇ ਨਾਲ ਕਹਿ ਦਿੱਤਾ ਆਪਣੇ ਭਾਣੇ ਜੋ ਚੱਲਾ ਭਾਈ ਵਿਛੜ ਚੋਟਾਂ ਖਾਵੇ। ਜਿਹੜਾ ਆਪਣੀ ਮਨ ਮਰਜ਼ੀ ਕਰਦਾ ਹੋਵੇ ਉਹਦਾ ਅੰਦਰ ਕੇਵਲ ਭਟਕਦਾ ਹੈ, ਉਹਨੂੰ ਕਦੀ ਵੀ ਟਿਕਾ ਨਹੀਂ। 2 ਪੰਕਤੀਆਂ ਵੀ ਦੱਸਿਆ ਕਿ ਸਿੱਖ ਦੀ ਪਰਿਭਾਸ਼ਾ ਕੀ। ਹਜ਼ੂਰ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਪੜ੍ਹਦੇ ਹਾਂ, ਮੇਰੇ ਗੁਰੂ ਰਾਮਦਾਸ ਜੀ ਦਾ ਅਸੀਂ ਇੱਕ ਸ਼ਬਦ ਪੜ੍ਹਨੇ, ਗੌੜੀ ਕੀ ਵਾਰ ਦਾ ਇਹ ਸ਼ਲੋਕ ਹੈ, ਤੇ ਮੇਰਾ ਖਿਆਲ ਹਰ ਗੁਰਸਿੱਖ ਨੂੰ ਇਹ ਸ਼ਲੋਕ, ਇਹ ਅੰਮ੍ਰਿਤ ਬਚਨ ਜ਼ੁਬਾਨੀ ਕੰਠ ਹੋਣਾ, ਜ਼ੁਬਾਨੀ ਚੇਤੇ ਹੋਣਾ। ਤੇ ਦੇਖੋ ਇਸ ਜਿੰਨਾ ਸ਼ਬਦ ਇਹ ਸੁਖੈਣ ਹੈ ਪੜ੍ਹਨ ਵਿੱਚ, ਉਹਨਾਂ ਜਦੋਂ ਕਮਾਈ ਵਾਲੇ ਪਾਸੇ ਤੁਰੀਏ ਤੇ 1-1 ਤੁਕ ਨੂੰ ਪੜ੍ਹ ਕੇ ਸੋਚੀਦਾ ਮਨਾ ਕਿ ਇੰਨੀ ਸਿੱਖੀ ਆਪਾਂ ਕਦੀ ਕਮਾ ਸਕਾਂਗੇ? ਸਿੱਖੀ ਦਾ ਦਾਨ ਮੰਗਣ ਆਏ ਹਾਂ। ਗੁਰੂ ਰਾਮਦਾਸ ਜੀ ਨੇ ਬਚਨ ਕਿਹਾ, ਕਹਿੰਦੇ ਨੇ ਸਿੱਖ ਦਾ ਪਹਿਲਾ ਲੱਛਣ ਇਹ ਵੇ, ਕਿਉਂਕਿ ਅੱਜ ਉਹ ਸ਼ਬਦ ਦੁਹਰਾਉਣਾ, ਉਹ ਵਿਚਾਰਨਾ ਅਤ ਜ਼ਰੂਰੀ। ਕਹਿਣ ਲੱਗੇ ਗੁਰਸਿੱਖ ਦਾ ਪਹਿਲਾ ਫਰਜ਼ ਇਹ ਵੇ ਕਿ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਆਪਣੇ ਬਿਸਤਰ ਨੂੰ ਤਿਆਗੇ ਤੇ ਸਭ ਤੋਂ ਪਹਿਲਾਂ ਉਹਦੇ ਖਿਰਦੇ ਵਿੱਚ ਰੱਬ ਦੀ ਯਾਦ ਚੱਲੇ। ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਉਹ ਗੁਰੂ ਜਪੇ,
परत के की करे, उद्यम करके उठ के इशनान करे। इशनान करन तो बाद गुरु दे दिते हुए उपदेश नूं कमाए, जदो दिन चढ़े ते प्यार नाल भिज के गुरु की बाणी पढ़े, ते कहिंदे जदो फिर सिख सांस ग्रास नाम विच भिज जाए, ते मेरा गुरु इन्ना कु त्रुटदा है, ओनू फिर सिखी दी दात देंदा है, ते जिस नूं इन्ना जीवन मिल जाए, इहो जिहा सिख दे चरणां दी धूड़ गुरु रामदास दी मंगदी पई। सिखी दा दान कैसा है? हजूर ने शब्द वरते ने, गुर सतगुर का जो सिख अखाए, जेड़ा ए अखवांदा मैं सिख हां, जेड़ा नहीं अखवांदा ओ तां अपने भाणे भी चलदा पे। जेड़ा सिख अखवांदा है, गुर सतगुर का जो सिख अखाए, सो भलकै उठ हर नाम त्यावै। सब तो पहला कंडीशन है कि सिख ने अमृत वेले उठ के परमात्मा दे नाम नूं जपे, सो भलके उठ हर नाम त्यावै। उद्यम करे भलके प्रभाती, इशनान करे अमृत सरन आवै। उद्यम करे, उद्यम करके इशनान करे, ते अमृत सर दा अर्थ गुरमुखा कीता है, साध संगत रूपी अमृत सरोवर विच जाके गुरु का सिख इशनान करे। गुर सतगुरु का जो सिख अखाए, सो भलके उठ हर नाम त्यावै। उद्यम करे भलके प्रभाती, इशनान करे अमृत सरन आवै। उपदेश गुरु हर हर जप जापै, सब किलविक पाप दोख लै जावै। फिर चढ़ै दिवस गुरबाणी गावै, बैंदियां उठदियां हर नाम त्यावै। जो सास ग्रास त्याए मेरा हर हर, सो गुर सिख गुरु मन पावै। जिसनु दयाल होवै मेरा स्वामी, तिस गुर सिख गुरु उपदेश सुनावै। ते जड़ा इन्नी कमाई करदै ओनू साहिब कहिंदे जन नानक धूड़ मंगै, तिस गुर सिख की जो आप जपै अवरै नाम जपावै। आप नाम जपदा होए ते दूजे नूं नाम जपण दी गल समझाए। मैं इस करके अज बाणी दे कुछ प्रमाण लए ने, क्योंकि जदों असीं सिख दी गल करने आ, सिख दा संबंध केवल बाजमुखी जीवन नाल नहीं, बाजमुखी जीवन नाल है, पर इह कदी ना भुले कि सिक्खी दी बुनियाद सिमरन है, सिक्खी दी बुनियाद नाम है। धन गुरु अमरदास जी ने जदों सिख दी परिभाषा दिती ते उन्हां ने कमाल दे बचन कहे ने। आप जी आनंद साहब की बाणी पढ़ते हो, सिख की परिभाषा देंदिया पुछया गुरु अमरदास असल विच पूर्ण सिख कौन है? साहब ने कृपा की अज हजूर का पुरब भी है, उन्होंने पुरब संबंधी भी गुरसिखी जीवन नाल संबंधित अर्ज करनी। पुछया महाराज गुरसिख कौन है? कह लगे सिख ओ है जेड़ा मेरे सतगुरु के हमेशा सनमुख रहिंदा है। ते महाराज सनमुख का अर्थ की है? कि जेड़ा परिक्रमा करके गुरु जी दे बिल्कुल सामने बह, इनू सानू कहने आ। कह लगे बिल्कुल एक गुरमुख दी मर्यादा है, सामने बैठन वाले नूं भी सानू कहा जांदा है, पर गुरु के सिखा ए कदी भुली ना, सानमुख कहिंदी ओनू ने जेड़ा गुरु तो बिना किसी की ओट नहीं लेंदा, ते अपने अंदर नूं कदी गुरु दे शब्द तो टुटन नहीं देंदा, ओ भी गुरसिख। हजूर ने शब्द वरते ने, कह लगे जे को सिख गुरु सेती सनमुख होवै। ए सिखी दान मंगना है, जदों कहने दाता सिखा नूं सिखी दान, ते केड़ा दान मंगना है? ए कि सानू दाता सिख बन के तेरे सनमुख बहन की जाच आ जाए, कि जे को सिख गुरु सेती सनमुख होवै, होवै ता सनमुख सिख कोई, जियो रह गुर नाले, गुर कै चरण खिरदै त्याए, अंतर आत्मै संभाले गुरु के सिखो। इथो सिखी शुरू हुंदी, जिहड़ा गुरु दे चरणां नूं अपने हिरदे विच ध्या लै, अपने अंतर आत्मे कदी भी शब्द तो टुटे ना, सच जाणो उहनूं सिखी दा दान मिल लगा। कर गुर के चरण हिरदे ध्याए, अंतर आत्मे संभाले, आप छद सदा रह पर मैं, गुर बिन अवर ना जाने कोए, कहे नानक सुनो संतो सो सिख सनमुख होए। ओह सनमुख है जिहड़ा गुरु तो बिना होर किसे नूं तकदा नहीं, जिहड़ी थां गुरु नूं अंदर दित्ती ओह किसे होर नूं थां नहीं दित्ती। साहिब धन गुरु ग्रंथ साहिब दी बाणी पढ़दी हजूर ने जदों गुरसिख दी उपमा कीती, ते मैं रात भी एक बेनती कीती सी कि सिखी कमाण दा ते सर्ब वेला है, जन्म तो लै के मौत तक जिहड़ा वेला भी मिले आपां सिखी नूं कमा सकने हां। वैसे तां जन्म तो दाता मेहर करे, हुण आपां जदों पढ़ने हां सिख कई तरह के मिलते हैं,
ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਇੱਕ ਵਾਰੀ ਸਵਾਲ ਕੀਤਾ ਸੀ ਕਿਸੇ ਜਗਿਆਸੂ ਨੂੰ ਕਿ ਮਹਾਰਾਜ ਸਿੱਖੀ ਕਿੰਨੇ ਤਰ੍ਹਾਂ ਦੀ ਹੈ, ਸਿੱਖੀ ਕਿੰਨੇ ਪ੍ਰਕਾਰ ਦੀ ਹੈ। ਤੇ ਗੁਰੂ ਕਲਗੀਧਰ ਜੀ ਨੇ ਬਹੁਤ ਸੋਹਣਾ ਉੱਤਰ ਦਿੱਤਾ, ਕਹਿਣ ਲੱਗੇ ਪੰਜ ਤਰ੍ਹਾਂ ਦੇ ਸਿੱਖ ਮਿਲਦੇ ਨੇ, ਇਉਂ ਕਹਿ ਲਓ ਪੰਜ ਤਰ੍ਹਾਂ ਦੀ ਸਿੱਖੀ ਕਮਾਉਣ ਵਾਲੇ ਨੇ। ਮਹਾਰਾਜ ਇਹ ਪੰਜ ਤਰ੍ਹਾਂ ਦੀ ਸਿੱਖੀ ਕਮਾਉਣ ਵਾਲੇ ਕਿਹੜੇ? ਅਸੀਂ ਸਿੱਖੀ ਦਾਨ ਮੰਗਣ ਆਏ ਹਾਂ, ਕਿਹੜੇ ਨੇ ਸਿੱਖ ਜਿਹੜੇ ਪੰਜ ਤਰ੍ਹਾਂ ਦੀ ਸਿੱਖੀ ਕਮਾਉਂਦੇ ਨੇ? ਹਜ਼ੂਰ ਨੇ ਪੰਜੇ ਸ਼ਬਦ ਵਰਤੇ ਸਨ। ਪਹਿਲੀ ਸਿੱਖੀ ਹੈ ਧੰਦੇ ਕੀ, ਧਿਆਨ ਦਿਓ। ਦੂਸਰੀ ਸਿੱਖੀ ਹੈ ਦੇਖਾ ਦੇਖੀ ਕੀ। ਤੀਸਰੀ ਸਿੱਖੀ ਹੈ ਹਿਰਸ ਕੀ। ਚੌਥੀ ਸਿੱਖੀ ਹੈ ਸਿੱਧ ਕੀ। ਤੇ ਪੰਜਵੀਂ ਸਿੱਖੀ ਹੈ ਭਾਵਨਾ ਕੀ। ਸਿੱਖਾਂ ਪੁੱਛਿਆ, ਮਹਾਰਾਜ ਇਹ ਪੰਜ ਤਰ੍ਹਾਂ ਦੀ ਸਿੱਖੀ ਤੇ ਤੁਸੀਂ ਕਿਰਪਾ ਕਰਕੇ ਦਾ ਖੁਲਾਸਾ ਕਰੋ ਵੀ ਇਹ ਪੰਜ ਤਰ੍ਹਾਂ ਦੀ ਸਿੱਖੀ ਕਿਵੇਂ? ਹਜ਼ੂਰ ਨੇ ਕਿਹਾ ਪਹਿਲੀ ਸਿੱਖੀ ਹੈ ਧੰਦੇ ਕੀ। ਧੰਦੇ ਕੀ ਦਾ ਅਰਥ ਕੀ ਹੈ ਕਿ ਜੇ ਮੇਰਾ ਆਪਣਾ ਕਿਸੇ ਹੋਰ ਹੀਲਾ ਵਸੀਲਾ ਨਹੀਂ, ਖਿਮਾ ਕਰਿਓ ਇਹ ਹਕੀਕਤ ਹੈ ਤੇ ਇਹਨੂੰ ਕਹਿਣ ਤੋਂ ਡਰਨਾ ਨਹੀਂ ਚਾਹੀਦਾ। ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਕਥਾ ਨੂੰ ਇੱਕ ਕਿਰਤ ਰੂਪ ਵਿੱਚ ਵੀ ਸੁਕਿਰਤ ਰੂਪ ਵਿੱਚ ਵੀ ਲੈਣਾ ਤੇ ਮੈਂ ਇਸ ਸ਼ਬਦ ਨੂੰ ਲਕਾ ਲਵਾਂ ਕਿ ਧੰਦੇ ਕੀ ਸਿੱਖੀ ਹੁੰਦੀ ਹੋਈ ਨਹੀਂ। ਕਹਿਣ ਲੱਗੇ ਇੱਕ ਸਿੱਖੀ ਹੈ ਉਹ ਧੰਦੇ ਕੀ ਕਿ ਕੋਈ ਕੰਮ ਕਾਰ ਨਾ ਚੱਲਦਾ ਹੋਵੇ, ਕਿਸੇ ਪਾਸਿਓਂ ਪੁੱਛ ਪੜਤਾਲ ਨਾ ਹੋਵੇ ਤੇ ਜੇ ਪਤਾ ਲੱਗ ਜਾਏ ਵੀ ਸਿੱਖ ਬਣਿਆ ਫਲਾਣੀ ਥਾਂ ਤੇ ਨੌਕਰੀ ਮਿਲ ਜਾਂਦੀ ਹੈ। ਇਹ ਹਜ਼ੂਰ ਨੇ ਬਚਨ ਕਹਿ ਧੰਦੇ ਕੀ ਸਿੱਖੀ ਕੀ, ਸਿੱਖ ਬਣਿਆ ਮੇਰੀ ਰੋਜ਼ੀ ਚੱਲ ਪੈਣੀ ਹੈ, ਸਿੱਖ ਬਣਿਆ ਮੇਰੇ ਰੋਟੀ ਤੁੱਕ ਦਾ ਪ੍ਰਬੰਧ ਹੋ ਜਾਣਾ, ਉਸੇ ਵੇਲੇ ਸਿੱਖੀ ਨੂੰ ਧਾਰਨ ਕਰ ਲੈਣਾ। ਸਾਹਿਬ ਕਹਿੰਦੇ ਨੇ ਇਹਨੂੰ ਕਹਿੰਦੇ ਨੇ ਇਹ ਧੰਦੇ ਕੀ ਸਿੱਖੀ ਹੈ। ਤੇ ਮਹਾਰਾਜ ਕਹਿੰਦੇ ਖਿਮਾ ਕਰੋ ਇਹ ਕਈ ਵਾਰੀ ਸਿਰੇ ਚੜ੍ਹਦੀ ਨਹੀਂ, ਕਿਉਂਕਿ ਜੇ ਪੇਟ ਨੂੰ ਮੁੱਖ ਰੱਖ ਕੇ ਕੇਵਲ ਸਿੱਖੀ ਨੂੰ ਕਮਾਨ ਤੁਰਾਂਗੇ, ਪੇਟ ਨੂੰ ਮੁੱਖ ਰੱਖਿਆ ਕਿਤੋਂ ਚਾਰ ਟਕੇ ਵੱਧ ਮਿਲ ਸਕਦੇ ਨੇ, ਬੰਦਾ ਉਸੇ ਵੇਲੇ ਫਿੜ ਕੇ ਇਹਨੂੰ ਤਿਆਗ ਕੇ ਦੂਜੇ ਪਾਸੇ ਜਾ ਸਕਦਾ। ਕਹਿਣ ਲੱਗੇ ਫਿਰ ਇਹ ਬਣ ਜਾਏਗਾ ਕਿ ਰੋਟੀਆਂ ਕਾਰਨ ਪੂਰਾ ਤਾਲ ਆਪ ਪਛਾੜੇ ਧਰਤੀ ਨਾਲ। ਇਹਨੂੰ ਸਾਹਿਬ ਨੇ ਕਿਹਾ ਗਿਆਨੀ ਧਿਆਨੀ ਬਹੁ ਉਪਦੇਸ਼ੀ ਇਹ ਜਗ ਸਗਲੋ ਧੰਦਾ। ਇਹਨੂੰ ਹਜ਼ੂਰ ਨੇ ਬਚਨ ਕੀਤੇ ਨੇ, ਕਹਿਣ ਲੱਗੇ ਮਾਇਆ ਕਾਰਨ ਵਿਦਿਆ ਵਿੱਚੋ ਜਨਮ ਅਵਿਰਥਾ ਜਾਈ, ਮਨ ਕੇ ਅੰਦੇ ਆਪ ਨਾ ਬੂਝੋ ਅਵਰ ਬੁਝਾਵੋ। ਭਾਈ ਪਹਿਲੀ ਤਰ੍ਹਾਂ ਦੀ ਸਿੱਖੀ ਧੰਦੇ ਕੀ। ਤੇ ਕੇਵਲ ਇਹਦੇ ਵਿੱਚ ਇਹ ਨਾ ਸ਼ਬਦ ਵਰਤੀਏ ਕਿ ਕੀਰਤਨੀਏ ਕਥਾ ਵਾਚਕ ਕਿਸੇ ਵੀ ਫੀਲਡ ਵਿੱਚ ਇਹ ਪਤਾ ਲੱਗੇ ਕਿ ਮੇਰੀ ਰੋਜ਼ੀ ਕੇਵਲ ਸਿੱਖ ਬਣ ਕੇ ਮਿਲਦੀ ਏ ਤੇ ਉਸੇ ਵੇਲੇ ਧਾਰਨ ਕਰ ਲੈਣੀ ਤੇ ਪਰਤ ਕੇ ਇਹ ਸ਼ਬਦ ਕਹਿਣੇ ਕਿ ਆਪਾਂ ਤਾਂ ਕੇਵਲ ਕਿਰਤ ਵਾਸਤੇ ਇਹਨੂੰ ਸਿੱਖੀ ਨੂੰ ਧਾਰਨ ਕੀਤਾ ਹੋਇਆ, ਬਾਕੀ ਸਾਨੂੰ ਹੋਰ ਕੋਈ ਲੋੜ ਨਹੀਂ। ਗੁਰੂ ਕੇ ਸਿੱਖੋ ਇਸ ਧੰਦੇ ਕੀ ਸਿੱਖੀ ਇਹ ਵੇ ਪਹਿਲੀ। ਹਜ਼ੂਰ ਨੇ ਦੂਜਾ ਸ਼ਬਦ ਵਰਤਿਆ ਉਹ ਸਿੱਖੀ ਏ ਦੇਖਾ ਦੇਖੀ ਕੀ। ਦੇਖਾ ਦੇਖੀ ਦੀ ਸਿੱਖੀ ਇਹ ਵੇ ਅਸੀਂ ਕਿਹੜਾ ਸਿੱਖੀ ਦਾਨ ਮੰਗਣਾ। ਉਹ ਵੇਖ ਕੇ ਮੰਨ ਲਓ ਕਿਸੇ ਭੈਣ ਭਰਾ ਨੇ ਸਿੱਖੀ ਨੂੰ ਧਾਰਨ ਕੀਤਾ ਤੇ ਰੱਬ ਵੱਲੋਂ ਉਹਦੇ ਬਿਜ਼ਨਸ ਵਿੱਚ ਬੜਾ ਲਾਹਾ ਆ ਗਿਆ, ਉਹਦੀ ਫਸਲ ਚੰਗੀ ਹੋ ਗਈ, ਉਹਦੇ ਪੁੱਤਰ ਧੀਆਂ ਨੂੰ ਚੰਗੇ ਰੁਤਬੇ ਨੌਕਰੀ ਮਿਲ ਗਈ। ਤੇ ਮਨ ਨੇ ਕਿਹਾ ਵੀ ਮਨਾ ਜੇ ਉਹ ਸਿੱਖ ਬਣੇ ਨੇ ਤੇ ਕਿੰਨਾ ਚੰਗਾ ਹੋਵੇ, ਤੂੰ ਵੀ ਸਿੱਖ ਬਣ ਜਾਏ ਤੇ ਜਿਹੜੇ ਪਦਾਰਥ ਉਹਨਾਂ ਦੇ ਘਰ ਆਏ ਨੇ ਉਹ ਤੇਰੇ ਘਰ ਵੀ ਇੱਕ ਦਿਨ ਆ ਜਾਣਗੇ। ਕਹਿਣ ਲੱਗੇ ਇਹ ਹੁੰਦਾ ਕਿਸੇ ਨੂੰ ਰੀਤ ਕਰਕੇ ਕੇਵਲ ਪਦਾਰਥਾਂ ਨੂੰ ਮੁੱਖ ਰੱਖ ਕੇ ਬਾਣਾ ਪਾ ਕੇ ਤੁਰ ਪੈਣਾ, ਇਹ ਵੇ ਦੇਖਾ ਦੇਖੀ ਕੀ ਸਿੱਖ, ਦੇਖ ਕੇ ਤੁਰ ਪੈਣਾ। ਪਰ ਇੱਕ ਮੈਂ ਜ਼ਰੂਰ ਅਰਜ਼ ਕਰਦੇ ਹਾਂ, ਕਈ ਵਾਰੀ ਪਰਮਾਤਮਾ ਐਸੀ ਖੇਡ ਵਰਤਾਉਂਦਾ ਹੈ ਕਿ ਬੰਦਾ ਜਿਸ ਚੀਜ਼ ਨੂੰ ਲੈ ਕੇ ਸਿੱਖੀ ਕਮਾਉਣ ਵਾਲੇ ਪਾਸੇ ਤੁਰਦਾ ਹੈ ਨਾ, ਉਹਦਾ ਕਾਂਟਾ ਵੀ ਬਦਲ ਦਿੰਦਾ। ਮੈਂ ਦੋ ਉਦਾਹਰਨਾਂ ਅਰਜ਼ ਕਰਨਾ ਹੁੰਦਾ। ਬਾਬਾ ਫਰੀਦ ਸਾਹਿਬ ਜਿੱਦਣ ਰੱਬ ਦੀ ਬੰਦਗੀ ਵੱਲ ਤੁਰੇ ਨੇ, ਉਹਨਾਂ ਬਿਲਕੁਲ ਇਹ ਨਹੀਂ ਸੀ ਪੁੱਛਿਆ ਮਾਂ ਰੱਬ ਦੀ ਇਬਾਦਤ ਕਰਕੇ ਮਿਲਦਾ ਕੀ। ਮਾਂ ਨੇ ਕਿਹਾ ਕਿ ਖੁਦਾ ਦੀ ਇਬਾਦਤ ਕਰ। ਭਾਈ ਸਾਹਿਬ ਉਨੀ ਪ੍ਰਮਾਣ ਵੀ ਲਾਉਂਦੇ ਪਏ ਸਨ ਬਾਬਾ ਜੀ ਦਾ, ਤੇ ਜਦੋਂ ਪੁੱਛਿਆ ਮਾਂ ਮੈਂ ਇਬਾਦਤ ਕਰਾਂਗਾ ਨਮਾਜ਼ ਪੜਾਂਗਾ ਤੇ ਰੱਬ ਦਿੰਦਾ ਕੀ ਏ, ਤੇ ਮਾਂ ਦਾ ਇੱਕੋ ਉੱਤਰ ਸੀ ਕਿ ਬੇਟਾ ਖਾਣ ਨੂੰ ਮਿੱਠੀ ਸ਼ੱਕਰ ਦਿੰਦਾ। ਫਰੀਦ ਸਾਹਿਬ ਬਿਲਕੁਲ ਨਹੀਂ ਇਸ ਕਰਕੇ ਤੁਰੇ ਮੈਨੂੰ ਰੱਬ ਚਾਹੀਦਾ। ਮਾਂ ਇੰਨੀ ਸਿਆਣੀ ਤੇ ਵਿਦਵਾਨ ਸੀ, ਕਦੀ ਫਰੀਦ ਸਾਹਿਬ ਦਾ ਬਚਨ ਜੀਵਨ ਪੜੋ, 30 ਸਾਲ ਉਸ ਮਹਾਂਪੁਰਸ਼ ਨੇ ਵੱਖ ਵੱਖ ਥਾਵਾਂ ਤੇ ਤਾਲੀਮ ਲਈ। ਅਖੀਰ ਤੇ ਖਵਾਜਾ ਬਖਤਿਆਰ ਕਾਕੀ ਕੋਲ ਜਦੋਂ ਜਾਣਾ ਸੀ, 10 ਸਾਲ ਬਾਅਦ ਕਮਾਈ ਕਰਕੇ ਆਉਂਦੇ ਸਨ ਤੇ ਮਾਂ ਕਹਿੰਦੀ ਸੀ ਮੇਰੇ ਲਾਲ ਜੀ ਜਿੰਨਾ ਵੱਡਾ ਤੇਰਾ ਮੁਰਸ਼ਦ ਹੈ ਓਨਾ ਅਜੇ ਤੇਰਾ ਭਾਂਡਾ ਨਹੀਂ ਤਿਆਰ ਹੋਇਆ। ਇਹਦਾ ਮਤਲਬ ਮਾਂ ਕਿੰਨੀ ਕੁ ਕਮਾਈ ਵਾਲੀ ਹੋਵੇਗੀ ਜਿਹਨੂੰ 30 ਸਾਲ ਬਾਬੇ ਫਰੀਦ ਦੀ ਕਮਾਈ ਤੋਂ ਬਾਅਦ
ਜਦੋਂ ਇਹ ਕਮਾਈ ਕਰਕੇ ਆਉਂਦੇ ਨੇ, ਹੁਣ ਕਹਿੰਦੀ ਹੈ ਮੇਰੇ ਲਾਲ ਤੂੰ ਖਵਾਜਾ ਬਖਤਿਆਰ ਕਾਕੀ ਕੋਲ ਜਾ, ਹੁਣ ਤੇਰਾ ਭਾਂਡਾ ਕੁਛ ਕੁ ਹੋਇਆ ਆਪਣੇ ਮੁਰਸ਼ਦ ਦੀ ਦਾਤ ਦੁਕਾਨ ਦੇ। ਐਵੇਂ ਨਹੀਂ, ਉਸ ਮਾਂ ਦਾ ਯੋਗਦਾਨ ਕਿੰਨੀ ਮਾਰਫਤ ਤੱਕ ਉਹ ਪਹੁੰਚੀ ਹੈ। ਜਦੋਂ ਉਹਨਾਂ ਪੁੱਛਿਆ, ਕਹਿਣ ਲੱਗੇ ਮਾਂ ਰੱਬ ਦਿੰਦਾ ਕੀ ਹੈ ਤੁਰੇ ਕਾਸ ਲਈ ਕੇਵਲ ਇੱਕ ਸ਼ਕਰ ਨੂੰ। ਤੇ ਸਿੱਖ ਵਿਦਵਾਨ ਪ੍ਰਿੰਸੀਪਲ ਸਤਬੀਰ ਸਿੰਘ, ਮੈਂ ਜ਼ਰੂਰ ਰਾਏ ਦਿਆਂਗਾ ਕਿ ਜਿਹੜੇ ਸੱਜਣ ਪੜ੍ਹਨ ਨਾਲ ਸੰਬੰਧ ਰੱਖਦੇ ਨੇ ਉਹ ਦਰਵੇਸ਼ੀ ਗੱਖ ਦੀ ਕਿਤਾਬ ਜ਼ਰੂਰ ਪੜ੍ਹੇ। ਉਹਦੇ ਵਿੱਚ ਦਰਵੇਸ਼ਾਂ ਦੇ ਜੀਵਨ ਨੇ, ਤੇ ਬਿਨਾਂ ਕਿਸੇ ਵਿਤਕਰੇ ਤੋਂ ਕਿਹੜੀ ਜਾਤ, ਕਿਹੜੀ ਬਰਾਦਰੀ, ਕਿਹੜਾ ਧਰਮ। ਉਹ ਗੁਰਮੁਖੋ ਸੱਚ ਜਾਣੋ, ਪੂਜਿਆਂ ਹੋਇਆਂ ਦਾ ਅੰਦਰ ਤਾਂ ਇੱਕ ਹੀ ਹੁੰਦਾ। ਇੱਕ ਅਦੀਬ ਕਹਿੰਦਾ ਹੈ, ਉਹ ਸ਼ਬਦ ਵਰਤਾ, ਉਹ ਕਹਿੰਦਾ ਰਾਮ ਰਹੀਮ ਅਰ ਮੌਲਾ ਕਿਆ, ਸਮਝ ਪੜੀ ਤੋਂ ਰੌਲਾ ਕਿਆ। ਜਦੋਂ ਅੰਦਰ ਦੀ ਸਮਝ ਪੈ ਜਾਏ, ਅੰਦਰ ਦੇ ਭਰਮ ਦੇ ਛੋੜ ਕੱਟੇ ਜਾਂਦੇ ਨੇ। 30 ਸਾਲਾਂ ਬਾਅਦ ਭਾਵੇਂ ਕਿਸੇ ਨੇ ਕਿਹਾ ਤਪ ਲਈ, ਜਦੋਂ ਫਰੀਦ ਸਾਹਿਬ ਨੇ ਅੱਜ ਮਿੱਟੀ ਨੂੰ ਹੱਥ ਪਾਇਆ ਤੇ ਮਿੱਟੀ ਵੀ ਸ਼ੱਕਰ ਪ੍ਰਤੀਤ ਹੋਈ, ਮਾਂ ਨੇ ਕਿਹਾ ਲਾਲ ਅੰਦਰ ਭਰਦਾ ਪਿਆ, ਹੁਣ ਮੈਂ ਚਾਹੁੰਦੀ ਹਾਂ ਕਿ ਤੂੰ ਆਪਣੇ ਪੂਰੇ ਮੁਰਸ਼ਦ ਕੋਲ ਚਲਾ ਜਾ। ਹੁਣ ਤੱਕ ਉਹ ਤੁਰੇ ਸਨ ਇੱਕ ਚੀਜ਼ ਨੂੰ ਲੈ ਕੇ ਕਿ ਕੇਵਲ ਮੂੰਹ ਦੇ ਸਵਾਦ ਨੂੰ, ਤੇ ਜਿੱਦਣ ਰੱਬ ਨੇ ਮਿਹਰ ਕੀਤੀ ਕੋਈ ਰਸਨਾ ਪੁਕਾਰ ਉੱਠੀ ਕਿ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ ਦੁਨੀਆਂ ਦੇ ਲੋਗੋ, ਹੁਣ ਮੇਰੀ ਬਿਰਤੀ ਉਹ ਨਹੀਂ ਰਹੀ, ਸਭੇ ਵਸਤੂ ਮਿੱਠੀਆਂ ਰਾਵਣਾ ਪੁੱਜਣ ਦੁੱਧ ਪਰਮਾਤਮਾ ਤੋਂ ਮਿੱਠਾ ਕੁਝ ਨਹੀਂ। ਹਜ਼ੂਰ ਨੇ ਫਰੀਦ ਸਾਹਿਬ ਤੁਰੇ, ਪਰ ਉਹਨਾਂ ਦਾ ਮੁਕਾਮ ਕਿੱਥੇ ਜਾ ਪਹੁੰਚਿਆ। ਮੈਂ ਕਹਿੰਦੀ ਉਹਨਾਂ ਦੀ ਹੋਰ ਉਦਾਹਰਨ ਦੇਣੀ ਚਾਹੁੰਦਾ। ਮੈਂ ਕਹਿੰਦਾ ਜੇ ਕਿਤੇ ਅਣਖ ਵਾਲੀ ਜ਼ਿੰਦਗੀ ਜੀਣੀ ਹੈ ਨਾ, ਤੇ ਗੁਰੂ ਗ੍ਰੰਥ ਸਾਹਿਬ ਭਗਤਾਂ ਤੇ ਗੁਰੂ ਸਾਹਿਬਾਨਾਂ ਦੀ ਬਾਣੀ ਪੜ੍ਹਿਓ। ਉਹ ਫਕੀਰ ਮਹਾਂਪੁਰਸ਼ ਜਿਹਨੂੰ ਸ਼ੱਕਰਗੰਜ ਕਹਿੰਦੇ ਨੇ, ਉਹ ਇੰਨਾ ਪੁੱਗਿਆ ਹੋਇਆ ਕਿ ਅਖੀਰਲੇ ਦਿਨਾਂ ਵਿੱਚ ਜਦੋਂ ਨਮਾਜ਼ ਅਦਾ ਕਰਦੇ ਪਏ ਨੇ, ਗਸ਼ ਪੈ ਗਏ, ਜ਼ਮੀਨ ਤੇ ਡਿੱਗੇ, ਗਸ਼ੀ ਪਈ। ਮੈਂ ਖਿੰਨ ਵਿੱਚੋਂ ਵੈਸੇ ਨਿਕਲਿਆ ਆਪਣੇ ਵਿਸ਼ੇ ਤੋਂ, ਗਸ਼ੀ ਪਈ, ਜ਼ਮੀਨ ਤੇ ਡਿੱਗੇ। ਮੁਰੀਦਾਂ ਨੇ ਉੱਠ ਕੇ ਬਿਠਾਇਆ, ਕਹਿਣ ਲੱਗੇ ਨਮਾਜ਼ ਅਦਾ ਕਰ ਲਈ ਸੀ? ਉੱਤਰ ਮਿਲਿਆ ਨਹੀਂ। ਕਹਿਣ ਲੱਗੇ ਚਲੋ ਫਿਰ ਵੁਜੂ ਕਰਾਓ, ਮੈਂ ਨਮਾਜ਼ ਪੜ੍ਹਾਂ। ਤੇ ਕਿਸੇ ਨੇ ਕਹਿ ਦਿੱਤਾ, ਬਾਬਾ ਜੀ ਹੁਣ ਤੁਹਾਨੂੰ ਕੀ ਲੋੜ ਹੈ ਨਮਾਜ਼ ਪੜ੍ਹਨ ਦੀ? ਅੱਗੋਂ ਹੱਸ ਕੇ ਕਹਿੰਦੇ, ਤੂੰ ਮੇਰੇ ਅੰਦਰ ਨੂੰ ਜਾਣਨਾ, ਇਹ ਤਾਂ ਮੈਨੂੰ ਤਾਂ ਮੇਰੇ ਰੱਬ ਨੂੰ ਪਤਾ ਮੈਂ ਕਿੱਥੇ ਖਲੋਤਾ ਹੋਇਆ। ਕਦੀ ਉਹ ਨਿਰਮਾਣਤਾ ਤੱਕੋ। ਜਦੋਂ ਤੁਰਨ ਲੱਗੇ, ਹੱਥ ਵਿੱਚ ਸੋਟੀ ਪਕੜੀ, ਭਵਾ ਕੇ ਸੋਟੀ ਸੱਚ ਕੇ ਕਹਿੰਦੇ ਨੇ, ਫਰੀਦ ਸਾਰੀ ਜ਼ਿੰਦਗੀ ਅੱਲਾਹ ਤੋਂ ਬਿਨਾਂ ਕਿਸੇ ਦਾ ਸਹਾਰਾ ਨਹੀਂ ਲਿਆ, ਦਿਨ ਚਾਰ ਰਹਿੰਦੇ ਨੇ ਸੋਟੀ ਦੇ ਆਸਰੇ, ਕਿਉਂ ਜੀ ਨਾ ਪਏ? ਕਦੇ ਤੱਕੋ ਤਾਂ ਆਪਣੀ ਮੌਤ ਸੀ। ਖੈਰ, ਜਿਹੜੀ ਬੇਨਤੀ ਕਰਨੀ ਚਾਹੁੰਦਾ, ਉਸ ਮਹਾਂਪੁਰਸ਼ ਦੀ ਅਣਖ ਕਦੀ ਤੱਕੋ। ਕਹਿੰਦੇ ਨੇ ਕਿ ਮਨੁੱਖਾ ਜਨਮ ਬੜਾ ਕੀਮਤੀ ਹੈ। ਜਿਹੜਾ ਬਾਬਾ ਜੀ ਨੇ ਸ਼ਬਦ ਵਰਤਿਆ ਨਾ ਕਿ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇ ਤਾਂ ਕੁਛ ਖਾਏ, ਉਹਨਾਂ ਨੇ ਇੱਕ ਸ਼ਬਦ ਵਰਤਿਆ, ਜੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਕਿਸੇ ਦੇ ਦਰ ਦਾ ਮੁਥਾਜ ਨਾ ਬਣਾਈ, ਜੇ ਕਿਸੇ ਦੇ ਦਰ ਦਾ ਮੁਥਾਜ ਬਣਾਣੀ ਤੇ ਮੇਰੇ ਸਰੀਰ ਵਿੱਚੋਂ ਜਿੰਦ ਕੱਢ ਲਈ, ਕਿਉਂਕਿ ਮੈਂ ਜਿੰਦੇ ਜੀ ਤੇਰੇ ਤੋਂ ਬਿਨਾਂ ਕਿਸੇ ਦੇ ਦਰ ਤੇ ਨਹੀਂ ਬਹਿਣਾ ਚਾਹੁੰਦਾ। ਤਾਂ ਉਸ ਫਰੀਦ ਬਾਬੇ ਮਹਾਂਪੁਰਸ਼ ਦੀ ਅਣਖ ਸ਼ਬਦ ਵਰਤੇ, ਬਾਰ ਪਰਾਏ ਬੈਠਣਾ ਸਾਈ ਮੁਜੈ ਨਾ ਦੇ, ਜੇ ਤੂੰ ਐਵੇਂ ਰਖਸੀ ਜੀਓ ਸਰੀਰੋਂ ਲੈ। ਆਓ ਆਪਣੇ ਵਿਸ਼ੇ ਵੱਲ ਤੁਰੀਏ। ਦੇਖੋ, ਪਹਿਲੀ ਸਿੱਖੀ ਗੁਰੂ ਕਲਗੀਧਰ ਜੀ ਨੇ ਕਿਹਾ ਧੰਦੇ ਕੀ, ਕਿ ਕੇਵਲ ਤਾਂ ਕੇਵਲ ਧੰਦੇ ਨੂੰ ਮੁੱਖ ਰੱਖਣਾ, ਪਰ ਅੰਦਰੋਂ ਭਜਨ ਬੰਦਗੀ ਨਾ ਕਰਨੀ। ਦੂਜੀ ਸਿੱਖੀ ਦੇਖਾਂ ਦੇਖੀ ਕੀ, ਕਿ ਮੇਰੇ ਬਰਾਦਰੀ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਸਿੱਖ ਬਣੇ, ਉਹਨਾਂ ਦਾ ਕਾਰੋਬਾਰ ਬੜਾ ਚੱਲਿਆ, ਤੇ ਕਹਿਣ ਲੱਗੇ ਉਸ ਵੇਲੇ ਸਿੱਖੀ ਨੂੰ ਧਾਰਨ ਕਰ ਲੈਣਾ। ਤੀਜੀ ਸਿੱਖੀ ਹੈ ਖਿਰਸੀ ਕੀ, ਤੇ ਇਹ ਰੱਬ ਦੀ ਬੜੀ ਖੇਡ ਸਾਡੇ ਚ ਵਾਪਰਦੀ ਪਈ। ਖਿਰਸੀ ਦਾ ਅਰਥ ਹੁੰਦਾ ਲਾਲਚੀ। ਵੈਸੇ ਤਾਂ ਸ਼ਬਦ ਤਿੰਨੇ ਨੇੜੇ ਨੇੜੇ ਦੇ, ਖਿਰਸੀ ਦਾ ਅਰਥ ਜਦੋਂ ਦੇਖਿਆ, ਹੁਣ ਸਿੱਖਾਂ ਦਾ ਰਾਜ ਆਉਣ ਵਾਲਾ ਹੈ। ਉਸੇ ਵਕਤ ਗੁਰੂ ਕਲਗੀਧਰ ਕਹਿੰਦੇ ਨੇ ਦਸਤਾਰ ਵੀ ਬੰਨ ਲੈਣੀ, ਗਾਤਰੇ ਕਿਰਪਾਨ ਵੀ ਪਾ ਲੈਣੀ, ਤੇ ਨਾਰਾ ਵੀ ਮਾਰ ਦੇਣਾ, ਅਸੀਂ ਗੁਰੂ ਕੇ ਖਾਲਸੇ, ਗੁਰੂ ਕੇ ਸਿੱਖ ਹਾਂ। ਕਹਿਣ ਲੱਗੇ ਜਦੋਂ ਦੇਖਿਆ ਵੀ ਹੁਣ ਇਹ ਜਾਂਦਾ ਪਿਆ, ਇੱਕੋ ਦਮ ਸਭ ਕੁਛ ਛੱਡ ਕੇ ਦੂਜੇ ਪਾਸੇ ਜਾ ਕੇ ਬਹਿ ਜਾ। ਕਹਿਣ ਲੱਗੇ ਖਿਰਸੀਆਂ ਦੀ ਸਿੱਖੀ ਹੈ, ਤੇ ਸਿਆਣੇ ਇੱਕ ਲੋਕ ਕਹਿੰਦੇ ਸਨ ਇਹਨਾਂ ਦਾ ਸੁਭਾਅ ਹੈ ਕਿ ਜਿੱਥੇ ਵੇਖੀ ਚੋਪੜੀ ਉੱਥੇ ਮਾਰੀ ਚੌਂਕੜੀ, ਜਿੱਥੇ ਦੇਖੀ ਚੋਪੜੀ ਉੱਥੇ ਮਾਰੀ ਚੌਂਕੜੀ। ਖਿਰਸੀ ਸਿੱਖ ਦੇਖਣਾ ਵੀ ਮੈਨੂੰ ਇਹਦੇ ਇਹਨਾਂ ਤੋਂ ਲਾਭ ਹੁੰਦਾ ਪਿਆ, ਉਹਨਾਂ ਦੇ ਪਿੱਛੇ ਜ਼ਿੰਦਾਬਾਦ ਕਹਿਣ ਲੱਗ ਪੈਣਾ। ਪਰ ਗੁਰੂ ਕਲਗੀਧਰ ਕਹਿੰਦੇ ਨੇ ਅੰਦਰੋਂ ਸ਼ਬਦ ਦੀ ਸੋਝੀ ਕੋਈ ਨਹੀਂ, ਅੰਦਰੋਂ ਗੁਰੂ ਕੇ ਨਾਮ ਦਾ ਪਤਾ ਕੋਈ ਨਹੀਂ, ਹਕੀਕਤ ਵੇ ਅੰਦਰੋਂ ਕਦੀ ਗੁਰੂ ਨੂੰ ਨੇਹ ਵੀ ਨਹੀਂ ਕੀਤਾ। ਭਾਈ ਸਾਹਿਬ ਕੀਰਤਨ ਕਰਕੇ ਗਏ। ਮੈਂ ਇੱਕ ਬੇਨਤੀ ਕਰਾਂ,
ਦਾਤਾ ਭਾਵੇਂ ਸਾਨੂੰ ਤੂੰ ਕਿਰਤ ਇੱਕ ਦਿੱਤੀ ਹੈ, ਇਹ ਵੈਸਾ ਵਿਸ਼ਾ ਤਾਂ ਸਾਡਾ ਆਪਣਾ ਗਿਰਵਾਨ ਵੀ ਝਾਤੀ ਮਾਰਨ ਲਈ, ਪਰ ਫਿਰ ਵੀ ਸੰਗਤ ਸਾਹਮਣੇ ਐਸੇ ਐਸੇ ਕਰਨੀ ਵਾਲੇ ਗੁਰਮੁਖ ਹੋਏ ਨੇ ਜਿਨ੍ਹਾਂ ਨੇ ਆਪ ਕੀਰਤਨ ਵੀ ਕੀਤਾ, ਕਥਾ ਵੀ ਕੀਤੀਆਂ, ਪਰ ਕਥਾ ਕੀਰਤਨ ਤੱਕ ਸੀਮਤ ਨਹੀਂ, ਆਪਣੀ ਜ਼ਿੰਦਗੀ ਨੂੰ ਇੰਨਾ ਕੁ ਕਮਾਇਆ ਤੇ ਉਹਨਾਂ ਦੀ ਜ਼ਿੰਦਗੀ ਵੇਖ ਕੇ, ਜੀਵਨ ਵੇਖ ਕੇ ਅੱਜ ਵੀ ਸਿਰ ਝੁਕਦਾ। ਭਾਈ ਹੀਰਾ ਸਿੰਘ ਜੀ ਰਾਜੀ ਨਿਰਮੋਲਕ ਹੀਰਾ, ਜਦੋਂ ਉਹ ਕਿਤੇ ਬੈਠੇ ਨੇ ਰਾਤ ਨੂੰ ਇਕਾਂਤ ਵਿੱਚ ਪਿਆਰ ਨਾਲ ਭਿੱਜ ਕੇ ਕੀਰਤਨ ਪੈ ਕਰਦੇ ਨੇ, ਤੇ ਕਿਸੇ ਇੰਨਾ ਹੀ ਪੁੱਛਿਆ ਸੀ, ਬਾਬਾ ਭਾਈ ਜੀ ਕੀਰਤਨ ਕਰੋ, ਉੱਥੇ ਜਾ ਕੇ ਜਿੱਥੇ ਸੰਗਤ ਬੈਠੀ ਹੋਵੇ ਚਾਰ ਟਕੇ ਆਉਣਗੇ, ਇੱਥੇ ਕਿਹਨੂੰ ਸੁਣਾਉਂਦੇ ਹੋ? ਕਹਿਣ ਲੱਗੇ, ਇੱਥੇ ਕੀਰਤਨ ਦੇ ਦਾਤੇ ਨੂੰ ਕੀਰਤਨ ਸੁਣਾਉਣ ਆਇਆ, ਕੀਰਤਨ ਦੇ ਦਾਤੇ ਨੂੰ ਕੀਰਤਨ ਸੁਣਾਉਣ ਆਇਆ। ਕਦੀ ਤੱਕੋ ਖਾਣ ਉਹਨਾਂ ਗੁਰਸਿੱਖਾਂ ਦੇ ਜੀਵਨ ਵੱਲ, ਭਾਈ ਧਰਮ ਸਿੰਘ ਜੀ ਜ਼ਖਮੀ ਹੋਣੀ, ਉਹ ਵੀ ਜੇ ਕੀਰਤਨ ਕਰਦੇ ਨੇ, ਆਪਣਾ ਸ਼ਬਦ ਬਾਣੀ ਦਾ ਇਤਿਹਾਸ ਕਿੰਨਾ। ਜੇ ਆਪਾਂ ਇਹਨੂੰ ਧੰਦੇ ਵਜੋਂ ਵੀ ਅਪਣਾਇਆ ਤੇ ਮੈਂ ਬੇਨਤੀ ਕਰਾਂ, ਸਤਿਗੁਰੂ ਮੇਰ ਕਰੇ, ਜਿਸ ਗੱਲ ਨੂੰ ਲੈ ਕੇ ਤੁਰੇ ਹਾਂ ਕੇਵਲ ਉੱਥੋਂ ਤੱਕ ਸੀਮਤ ਨਾ ਰਹੀਏ, ਸਾਡੀ ਮੰਜ਼ਿਲ ਅਖੀਰ ਤੇ ਭਾਵਨਾ ਵਾਲੀ ਸਿੱਖੀ ਬਣ ਜਾਏ। ਮੈਂ ਬੇਨਤੀ ਕਰ ਰਿਹਾ ਸਾਂ, ਧੰਦੇ ਕੀ ਸਿੱਖੀ, ਦੇਖਾ ਦੇਖੀ ਕੀ ਸਿੱਖੀ, ਤੀਜੀ ਸੀ ਕਿਰਸੀਆਂ ਦੀ ਸਿੱਖੀ, ਤੇ ਚੌਥੀ ਮੇਰੇ ਸਾਹਿਬ ਕਹਿੰਦੇ ਨੇ ਸਿਦਕ ਵਾਲੀ ਸਿੱਖੀ। ਹੁਣ ਸਿਦਕ ਵਾਲੀ ਸਿੱਖੀ ਕੀ ਹੈ? ਕਹਿਣ ਲੱਗੇ, ਉਹ ਸਿੱਖੀ ਕਿਰਸੀਆਂ ਵਾਲੀ ਨਹੀਂ ਕਿ ਦੁੱਖ ਆਇਆ ਤੇ ਛੱਡ ਕੇ ਭੱਜ ਗਏ। ਕਹਿਣ ਲੱਗੇ, ਉਹਨਾਂ ਸਿਦਕ ਮਾਨਾਂ ਦੀ ਇਹ ਕਿ ਦੁੱਖ ਆ ਜਾਏ ਤਾਂ ਵੀ ਕਹਿਣਾ ਗੁਰੂ ਸਾਹਿਬ ਤੇਰੇ ਸਿੱਖ ਹਾਂ, ਜੇ ਸੁੱਖ ਆ ਜਾਏ ਤਾਂ ਵੀ ਕਹਿਣਾ ਦਾਤਾ ਜੀ ਤੇਰੇ ਸਿੱਖ ਹਾਂ, ਤੇ ਜੇ ਕਿਤੇ ਉਹਨਾਂ ਦੇ ਬੱਚਿਆਂ ਦੇ ਟੁਕੜੇ ਕਰਕੇ ਉਹਦੇ ਮੂੰਹ ਵਿੱਚ ਕੋਈ ਕਲੇਜਾ ਵੀ ਪਾਉਂਦਾ ਹੋਵੇ ਤੇ ਕਲੇਜਾ ਮੂੰਹ ਵਿੱਚ ਪਾ ਕੇ ਵੀ ਕਹਿਣਾ ਤੇਰੇ ਸਿੱਖ ਹਾਂ, ਇਹ ਵੇ ਸਿਦਕੀ, ਸਿਦਕੀਆਂ ਦੀ ਸਿੱਖੀ। ਤੇ ਪੰਜਵੀਂ ਸਿੱਖੀ ਕਿਹੜੀ ਹੈ? ਉਹ ਵੇ ਭਾਵਨਾ ਵਾਲੀ ਸਿੱਖੀ। ਸਿਦਕੀ ਤੇ ਭਾਵਨਾ ਦੋਨੋਂ ਸ਼ਬਦ ਬਿਲਕੁਲ ਨੇੜੇ ਦੇ ਨੇ। ਜਦੋਂ ਭਾਵਨਾ ਵਾਲੀ ਸਿੱਖੀ ਹੈ ਉਹ ਦੁੱਖ ਸੁੱਖ ਨੂੰ ਵੀ ਜਰ ਜਾਂਦਾ ਹੈ, ਪਰ ਅੰਦਰੋਂ ਗੁਰੂ ਕੇ ਸ਼ਬਦ ਨਾਲ ਇੰਨਾ ਕੁ ਜੁੜਦਾ ਹੈ ਕਿ ਕਦੀ ਵੀ ਉਹ ਆਪਣੇ ਗੁਰੂ ਨੂੰ ਆਪਣੇ ਹਿਰਦੇ ਤੋਂ ਬਾਹਰ ਨਹੀਂ ਜਿਕੜਦਾ। ਭਾਵਨਾ ਵਾਲੀ ਸਿੱਖੀ ਦੀ ਗੱਲ ਕਰਦੇ ਹਾਂ, ਜੇ ਕਿਸੇ ਪੜ੍ਹਨਾ ਹੋਵੇ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਕਿੱਥੋਂ ਸ਼ਬਦ ਲੈ ਲੈ, ਕਵੀ ਸੰਤੋਖ ਸਿੰਘ ਦਾ ਗੁਰਪ੍ਰਤਾਪ ਸੂਰਜ, ਗੁਰਮਤ ਮਾਰਤਨ ਪਹਿਲਾ ਪਾਠ ਭਾਈ ਕਾਨ ਸਿੰਘ ਜੀ ਨਾਤਾ, ਉਸ ਤੋਂ ਇਲਾਵਾ ਸੌ ਸਾਖੀ ਐਡਿਟ ਕੀਤੀ ਪ੍ਰੋਫੈਸਰ ਪਿਆਰਾ ਸਿੰਘ ਪਦਮ, ਇਹਨਾਂ ਵਿੱਚੋਂ ਇਹ ਸ਼ਬਦ ਮਿਲਦੇ ਨੇ ਤੇ ਵਾਕਈ ਢੁਕਦੇ ਪਏ ਨੇ। ਕਹਿਣ ਲੱਗੇ, ਭਾਵਨਾ ਵਾਲੀ ਸਿੱਖੀ ਇਹ ਵੇ ਕਿ ਗੁਰੂ ਨੂੰ ਪਰਮੇਸ਼ਰ ਜਾਣ ਕੇ ਉਹਦੀ ਪੂਜਾ ਕਰਨੀ, ਉਹਨੂੰ ਰੱਬ ਜਾਣ ਕੇ ਪੂਜਣਾ, ਤੇ ਭਾਵਨਾ ਦਰ ਤੇ ਜੋ ਗੁਰੂ ਕਹਿ ਦੇ ਉਹਦੇ ਉੱਤੇ ਕਦੀ ਵੀ ਕਟਾਕਸ਼ ਨਾ ਕਰਨਾ। ਮੈਂ ਪਿਛਲੀ ਵਾਰ ਸ਼ਾਇਦ ਇੱਥੇ ਅਰਜ਼ ਕੀਤੀ ਸੀ, ਅਸੀਂ ਦੋ ਤਰ੍ਹਾਂ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ, ਖਾਸ ਕਰਕੇ ਇੱਕ ਹੈ ਅਕਲ ਦੇ ਤਲ ਤੇ ਬਾਣੀ ਪੜ੍ਹਨੇ ਆ, ਦੂਜੇ ਨੇ ਭਾਵਨਾ ਦੇ ਤਲ ਤੇ ਬਾਣੀ ਪੜ੍ਹਦੇ ਨੇ। ਅਕਲ ਦੇ ਤਲ ਤੇ ਪੜ੍ਹਨ ਵਾਲੇ ਕਹਿੰਦੇ ਨੇ ਕਿਉਂ ਕਿਵੇਂ ਤੇ ਕਿਸ ਤਰ੍ਹਾਂ, ਭਾਵਨਾ ਦੇ ਤਲ ਤੇ ਕਹਿੰਦੇ ਨੇ ਸਤ ਬਚਨ ਤੇ ਭਲਾ ਜੋ ਕਹਿੰਦਾ ਮੈਨੂੰ ਕਮਾਨ ਦੀ ਦਾਤ ਦੇ। ਕਿਸੇ ਸੱਜਣ ਨੇ ਸਵਾਲ ਕੀਤਾ ਕਿ ਅਕਲ ਨਾਲ ਬਾਣੀ ਪੜ੍ਹਿਆ ਤੇ ਨਾਮ ਵੀ ਜੁੜਿਆ ਭਾਵਨਾ ਨਾਲ ਪੜ੍ਹਿਆ ਕੋਈ ਅੰਤਰ ਹੈ? ਤੇ ਇੱਕ ਸਿਆਣੇ ਮਹਾਂਪੁਰਸ਼ ਨੇ ਉੱਤਰ ਦਿੱਤਾ ਸੀ, ਕਹਿਣ ਲੱਗੇ ਬੜਾ ਫਰਕ ਹੈ, ਜਿੱਥੇ ਭਾਵਨਾ ਨੇ ਚੱਲਣਾ ਉੱਥੇ ਅਕਲ ਨੇ ਉੱਥੇ ਦਲੀਲ ਨੇ ਨਹੀਂ ਚੱਲਣਾ। ਉਹਨਾਂ ਕਿਹਾ ਕੋਈ ਉਦਾਹਰਨ ਦਿਓ। ਉਸ ਸੱਜਣ ਨੇ ਐਗਜ਼ਾਮਪਲ ਦਿੱਤੀ, ਕਹਿਣ ਲੱਗੇ ਸੂਰਜ ਦੀ ਕਿਰਨ ਨਿਕਲੇ ਤੇ ਅਸੀਂ ਖੱਤ ਦੀ ਤਲੀ ਉੱਤੇ ਮੰਨ ਲਓ ਇੱਕ ਟਕਾ ਰੱਖੇ, ਜਾਂ ਇਉਂ ਸ਼ਬਦ ਵਰਤ ਲਈਏ, ਮੈਂ ਉੱਥੋਂ ਦੀ ਕਰੰਸੀ ਦੀ ਗੱਲ ਕਰਾਂ, ਕੋਈ ਚਵਾਨੀ ਕੋਈ ਠਿਆਨੀ ਰੱਖੀ ਹੋਵੇ, ਢੇਲੀ ਰੱਖੀ ਹੋਵੇ, ਤੇ ਜਦੋਂ ਸੂਰਜ ਨਿਕਲੇ ਹੱਥ ਦੀ ਤਲੀ ਤੇ ਉਸੇ ਵਕਤ ਚਾਨਣ ਨਾਲ ਦਿਸ ਪੈਂਦਾ ਹੈ ਕਿ ਇਸ ਹੱਥ ਦੀ ਤਲੀ ਤੇ ਕਿੰਨੇ ਪੈਸੇ ਪਏ। ਕਹਿੰਦੇ ਨੇ ਜੇਕਰ ਕੋਈ ਬੱਚਾ ਉਸ ਰੁਪਈਏ ਨੂੰ ਉਸ ਢੇਲੀ ਨੂੰ ਮੂੰਹ ਵਿੱਚ ਪਾ ਕੇ ਆਪਣੇ ਪੇਟ ਵਿੱਚ ਲੈ ਜਾਏ ਤੇ ਪਰਤ ਕੇ ਕਹੀਏ ਵੀ ਸੂਰਜ ਦੀਆਂ ਕਿਰਨਾਂ ਹੁਣ ਦੱਸਣ ਖਾਂ ਕਿ ਉਹਦੀ ਉਹ ਢੇਲੀ ਜਾਂ ਉਹ ਚਵਾਨੀ ਸਰੀਰ ਵਿੱਚ ਕਿੱਥੇ ਵੇ, ਇਹ ਗੱਲ ਚੇਤੇ ਰੱਖੋ ਕਿ ਸੂਰਜ ਦੀ ਕਿਰਨ ਬਹੁਤ ਕੁਛ ਹੈ ਪਰ ਸਭ ਕੁਛ ਨਹੀਂ। ਸੂਰਜ ਦੀ ਕਿਰਨ ਕੇਵਲ ਬਾਜਮੁਖੀ ਤਲੀਆਂ ਤੇ ਪਏ ਕੋਈ ਪੈਸੇ ਦੱਸ ਸਕਦੀ ਏ, ਪਰ ਜਿਹੜੀ ਐਕਸਰੇ ਵੇ ਨਾ, ਜਦੋਂ ਸਰੀਰ ਦਾ ਐਕਸਰਾ ਕਰੀਏ ਨਾੜੀ ਨਾੜੀ ਖੋਲ ਕੇ ਦੱਸ ਦੇਗੀ ਕਿਹੜੀ ਥਾਂ ਤੇ ਰੁਪਈਆ ਟਿਕਿਆ ਹੋਵੇ। ਬਸ ਇੰਨੀ ਕੁ ਗੱਲ ਸਮਝੋ, ਅਕਲ ਸੂਰਜ ਦੀ ਕਿਰਨ ਹੈ ਤੇ ਭਾਵਨਾ ਇੱਕ ਉਹ ਹੈ ਜਿਹੜੀ ਚਮੜੀ ਤੋਂ ਥੱਲੇ ਜਾ ਕੇ ਵੀ ਸਾਡੇ ਸਰੀਰ ਬਾਰੇ ਦੱਸ ਦਿੰਦੀ ਹੈ। ਭਾਵਨਾ ਹੈ ਅੰਦਰ ਦੀ ਗੱਲ ਕਰਨੀ। ਬੇਨਤੀ ਮੈਂ ਕਰ ਰਿਹਾ ਸਾਂ
ਕਿ ਪੰਜਵੀਂ ਤਰ੍ਹਾਂ ਦੀ ਸਿੱਖੀ ਕਿਹਾ। ਉਹ ਕਹਿਣ ਲੱਗੇ ਭਾਵਨਾ ਵਾਲਿਆਂ ਦੀ, ਕਿ ਜਿਹੜੇ ਭਾਵਨਾ ਦੇ ਨਾਲ ਸਿੱਖੀ ਨੂੰ ਕਮਾਉਂਦੇ ਨੇ, ਗੁਰੂ ਪਰਮੇਸ਼ਰ ਜਾਣਦੇ ਨੇ। ਫਿਰ ਕਿਰਪਾਲੂ ਸਤਿਗੁਰੂ ਨੇ ਜਦੋਂ ਸਿੱਖਾਂ ਪੁੱਛਿਆ, ਮਹਾਰਾਜ ਜਿਹੜੇ ਉੱਪਰ ਵਾਲੇ ਨੇ, ਕਹਿਣ ਲੱਗੇ ਜੇ ਭਾਗ ਚੰਗੇ ਹੋਣ ਤੇ ਕਈ ਵਾਰੀ ਸ਼ਬਦ ਦੀ ਚੋਟ ਇਹੋ ਜਿਹੀ ਵੱਜਦੀ ਏ, ਧੰਦੇ ਤੋਂ, ਦੇਖਾ ਦੇਖੀ ਤੋਂ, ਖਿਰਚੀ ਤੋਂ, ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਫਿਰ ਉਹ ਵੀ ਸਿਦਕ ਵਾਲੇ ਤੇ ਭਾਵਨਾ ਵਾਲੇ ਬਣ ਜਾਂਦੇ। ਖੈਰ ਮੈਂ ਆਪਣੇ ਵਿਸ਼ੇ ਵੱਲ ਫਿਰ ਅੱਗੇ ਤੁਰਾਂ। ਅਸੀਂ ਅੱਜ ਹਜ਼ੂਰ ਤੋਂ ਮੰਗਦੇ ਭੈਣ ਦਾਤਾ ਜੀ ਕਿ ਸਾਨੂੰ ਸਿੱਖੀ ਦਾ ਦਾਨ ਦਿਓ। ਗੁਰੂ ਕੇ ਸਿੱਖਾਂ, ਅੱਜ ਗੁਰੂ ਬਣਨ ਦਾ ਯਤਨ ਲੋਕ ਕਰਦੇ ਨੇ, ਸਿੱਖ ਬਣਨ ਦਾ ਯਤਨ ਕੋਈ ਟਾਵਾਂ ਟਾਵਾਂ ਕਰਦਾ ਪਏ ਕਿ ਮੈਨੂੰ ਸਿੱਖੀ ਮਿਲ ਜਾਏ। ਮੇਰੇ ਗੁਰੂ ਰਾਮਦਾਸ ਜੀ ਨੂੰ ਪੜ੍ਹੋ, ਉਹ ਕਹਿਣ ਲੱਗੇ ਧੰਨ ਧੰਨ ਸੋ ਗੁਰਸ ਕਈ ਹੈ ਜੋ ਸਤਿਗੁਰ ਚਰਨੀ ਜਾਏ ਪਿਆ। ਗੁਰੂ ਰਾਮਦਾਸ ਵਡਹੰਸ ਕੀ ਵਾਰ ਮਹੱਲਾ ਚੌਥਾ। ਕਹਿਣ ਲੱਗੇ ਮੈਂ ਉਸ ਗੁਰਸਿੱਖ ਨੂੰ ਧੰਨ ਧੰਨ ਕਹਾਂਗਾ ਜਿਹੜਾ ਸਿੱਖ ਗੁਰੂ ਦੇ ਚਰਨਾਂ ਵਿੱਚ ਜਾ ਡਿੱਗੇ। ਧੰਨ ਧੰਨ ਸੋ ਗੁਰਸ ਕਹੀ ਹੈ। ਕਹਿਣ ਲੱਗੇ ਜਿਨ ਹਰ ਨਾਮਾ ਮੁੱਖ ਨਾਮ ਕਹਿਆ, ਉਸ ਗੁਰਸਿੱਖ ਨੂੰ ਮੈਂ ਧੰਨ ਧੰਨ ਕਹਾਂਗਾ ਜਿਹੜਾ ਗੁਰੂ ਕੋਲ ਜਾ ਕੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਦਾ। ਧੰਨ ਧੰਨ ਸੋ ਗੁਰਸ ਕਹੀ ਹੈ। ਕਹਿਣ ਲੱਗੇ ਜਿਸ ਹਰ ਨਾਮ ਸੁਣਿਆ ਮਨ ਅਨੰਦ ਭਇਆ, ਉਸ ਗੁਰਸਿੱਖ ਨੂੰ ਮੈਂ ਧੰਨ ਕਹਾਂ ਜਿਹੜਾ ਗੁਰੂ ਕੋਲ ਬੈਠ ਕੇ ਨਾਮ ਸੁਣਦਾ, ਉਹਦੇ ਮੰਦਰ ਨੂੰ ਮਨ ਨੂੰ ਆਨੰਦ ਆਉਂਦਾ ਹੈ। ਸ਼ਬਦ ਵਰਤਿਆ ਧੰਨ ਧੰਨ ਸੋ ਗੁਰਸੇ ਕਹੀ ਹੈ। ਕਹਿਣ ਲੱਗੇ ਜਿਨ ਸਤਿਗੁਰ ਕਾ, ਜਿਨ ਸਤਿਗੁਰ ਕੀ ਸੇਵਾ ਕਰ, ਗੁਰੂ ਦੀ ਸੇਵਾ ਕਰਕੇ ਹਰ ਨਾਮ ਲਿਆ, ਜਿਨੇ ਨਾਮ ਲੈ ਲਿਆ ਉਹ ਗੁਰਸਿੱਖ ਧੰਤਾ ਯੋਗ ਹੈ। ਸਾਹਿਬ ਕਿਰਪਾਲੂ, ਆ ਧੰਨ ਗੁਰੂ ਅਮਰਦਾਸ ਜੀ ਦਾ ਅੱਜ ਪੁਰਬ ਹੈ। ਇੱਕ ਤਾਂ ਮੇਰਾ ਸਬਜੈਕਟ ਵੀ ਇਹ ਸੀ ਕਿ ਸਿੱਖਾਂ ਨੂੰ ਸਿੱਖੀ ਦਾਨ, ਤੇ ਰਾਜ ਥੋੜਾ ਜਿਹਾ ਟੱਚ ਕੀਤਾ ਕਿਉਂਕਿ ਪਤਾ ਸਵੇਰੇ ਲੱਗਾ ਕਿ ਅੱਜ ਧੰਨ ਗੁਰੂ ਅਮਰਦਾਸ ਜੀ ਦਾ ਪੁਰਬ, ਜੋ ਵਿਸ਼ਾ ਤਿਆਰ ਸੀ, ਚਿੱਤ ਕੀਤਾ ਅੱਜ ਦਾਤੇ ਦਾ ਪੁਰਬ ਹੀ ਮਨਾਈਏ ਤੇ ਇਹ ਵੀ ਮੰਗੀਏ ਕਿ ਸਿੱਖੀ ਦਾ ਦਾਨ ਮੰਗ ਮਿਲ ਜਾਏ। ਬਾਬਾ ਅਮਰਦਾਸ ਜੀ, ਉਹਨਾਂ ਦਾ ਆਗਮਨ 1479 ਨੂੰ ਪਿੰਡ ਬਾਸਰ ਕੇ ਹੋਇਆ ਸੀ। ਗੁਰੂ ਨਾਨਕ ਸਾਹਿਬ ਤੋਂ ਕੇਵਲ 10 ਸਾਲ ਛੋਟੇ ਸਨ, ਗੁਰੂ ਅੰਗਦ ਸਾਹਿਬ ਤੋਂ 25 ਸਾਲ ਵੱਡੇ ਸਨ। ਮੈਂ ਸਟਿਊਕ ਮਾਤਰ ਕਹਿ ਰਿਹਾ ਜੀ, ਪੁਰਬ ਦਾਤੇ ਦਾ। ਹਜ਼ੂਰ ਦੇ ਘਰ ਦੋ ਪੁੱਤਰੀਆਂ ਤੇ ਦੋ ਪੁੱਤਰ ਸਨ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ, ਦੋ ਪੁੱਤਰ ਨੇ। ਤੇ ਗੁਰੂ ਕੇ ਸਿੱਖੋ ਬੀਬੀ ਅਮਰੋ ਤੇ ਬੀਬੀ ਅਨੋਖੀ, ਇਹ ਮੇਰੇ ਕਿਰਪਾਲੂ ਸਤਿਗੁਰੂ ਦੇ ਘਰ ਅੰਦਰ ਦੋ, ਵਾਹਿਗੁਰੂ ਬੀਬੀ ਭਾਨੀ ਤੇ ਬੀਬੀ ਨਾਨੀ, ਬੀਬੀ ਅਮਰੋ ਤੇ ਬੀਬੀ ਅਨੋਖੀ, ਇਹ ਧੰਨ ਗੁਰੂ ਅੰਗਦ ਸਾਹਿਬ ਕਿਰਪਾਲੂ ਨਾਲ ਸੰਬੰਧਿਤ। ਖੈਰ, ਬੀਬੀ ਭਾਨੀ ਤੇ ਬੀਬੀ ਨਾਨੀ, ਇਹ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀਆਂ ਦੋ ਬੱਚੀਆਂ ਨੇ। ਪਿਤਾ ਦਾ ਨਾਮ ਭਾਈ ਤੇਜ ਭਾਨ ਜੀ ਹੈ। ਪਿੰਡ ਬਾਸਰਕੇ ਦੀ ਧਰਤੀ ਤੇ ਤਕਰੀਬਨ 19 ਸਾਲ ਗੰਗਾ ਦਾ ਇਸ਼ਨਾਨ ਕਰਦੇ ਰਹੇ ਨੇ। ਗੁਰੂ ਕੇ ਸਿੱਖਾਂ, ਜਿਸ ਵੇਲੇ ਲੋਕ ਆਪਣੇ ਘਰਾਂ ਵਿੱਚ ਟਿਕਦੇ ਨੇ, ਉਸ ਵੇਲੇ ਇਹ ਬਜ਼ੁਰਗ ਬਾਬਾ ਸਿੱਖੀ ਦਾ ਦਾਨ ਮੰਗਣ ਆਇਆ ਸੀ। ਕੁੜਮਾਚਾਰੀ ਦਾ ਨਾਤਾ ਪਹਿਲਾਂ ਵੀ ਸੀ ਕਿ ਗੁਰੂ ਅੰਗਦ ਸਾਹਿਬ ਦੀ ਬੱਚੀ ਬੀਬੀ ਅਮਰੋ ਧੰਨ ਗੁਰੂ ਅਮਰਦਾਸ ਕਿਰਪਾਲੂ ਜੀ ਦੇ ਭਤੀਜੇ ਨਾਲ ਵਿਆਹੀ ਹੋਈ ਏ। ਅੱਜ ਇੱਕ ਸ਼ਬਦ ਗੁਰੂ ਨਾਨਕ ਸਾਹਿਬ ਦਾ ਸੁਣਿਆ ਤੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਕਮਾਨ ਦਾ ਚਾਅ ਪੈਦਾ ਹੋ ਗਿਆ। ਆਏ ਨੇ ਖਡੂਰ ਸਾਹਿਬ ਦੀ ਧਰਤੀ ਤੇ, ਗੁਰੂ ਅੰਗਦ ਸਾਹਿਬ ਤੋਂ 25 ਸਾਲ ਉਮਰ ਕਰਕੇ ਵੱਡੇ ਨੇ, ਗੁਰੂ ਅੰਗਦ ਸਾਹਿਬ ਤੋਂ ਰਿਸ਼ਤੇਦਾਰੀ ਕੁੜਮਾਚਾਰੀ ਕਰਕੇ ਵੱਡੇ ਨੇ, ਪਰ ਜਦੋਂ ਉਹ ਧੰਨ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਆਏ ਨੇ, ਉੱਥੇ ਇੱਕ ਸ਼ਬਦ ਕਿਹਾ ਸੀ। ਕਹਿਣ ਲੱਗੇ ਦਾਤਾ ਜੀ, ਬਸ ਮੇਰ ਕਰੋ, ਅੱਜ ਮੈਨੂੰ ਆਪਣੇ ਚਰਨਾਂ ਵਿੱਚ ਢਹਿਣ ਦਿਓ। ਮੈਂ ਕੁੜਮਾਚਾਰੀ ਵਾਲੀ ਚਾਦਰ ਲਾ ਕੇ ਆਇਆ, ਅੱਜ ਮੈਂ ਨਗੁਰਾਵਾਂ ਤੇ ਤੇਰੇ ਦਰ ਤੋਂ ਸਿੱਖੀ ਦੀ ਦਾਤ ਲੈਣ ਆਇਆ। ਸਿੱਖਾਂ ਨੂੰ ਸਿੱਖੀ ਦਾਨ, ਅੱਜ ਮੈਂ ਸਿੱਖੀ ਦੀ ਦਾਤ ਲੈਣ ਆਇਆ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਤਰੁੱਠ ਪਏ। ਦੇਖੋ, ਉਸ ਬਜ਼ੁਰਗ ਦੀ ਆਰਬਲਾ ਵੱਲ ਤੱਕੀਏ ਤੇ ਆਪਾਂ ਸੋਚਾਂਗੇ ਕੋਈ ਸੇਵਾ ਦੇਣਗੇ ਕਿ ਬੈਠਿਆਂ ਸੌਖਾਂ ਕੋਈ ਕੰਮ ਕਰੀ ਜਾਈਏ। ਕੁਝ ਦਿਨ ਕੀਰਤਨ ਸੁਣਿਆ, ਕਥਾ ਸੁਣੀ ਤੇ ਅੱਜ ਬਾਬਾ ਅਮਰਦਾਸ ਕਿਰਪਾਲੂ ਦੇ ਮਨ ਵਿੱਚ ਆਇਆ, ਮਨਾ ਵਿਹਲਿਆਂ ਬੈਠਾ ਨਹੀਂ, ਸਿੱਖੀ ਕਮਾ। ਸਿੱਖੀ ਕਹਿਣ ਦਾ ਧਰਮ ਨਹੀਂ, ਸਿੱਖੀ ਕਰਨੀ ਦਾ ਧਰਮ ਹੈ। ਤੇ ਕਰਾਂ ਕੀ, ਕੋਈ ਬਜ਼ੁਰਗ ਹੁੰਦਾ ਝਾੜੂ ਪਕੜਦਾ, ਕੋਈ ਹੋਰ ਸਿਆਣਾ ਹੁੰਦਾ ਤੇ ਸ਼ਾਇਦ ਭਾਂਡਿਆਂ ਤੱਕ ਸੀਮਿਤ ਰਹਿੰਦਾ, ਤੇ ਸੇਵਾ ਕਿਹੜੀ ਕਰਾਂ। ਬਿਖਮਕਾਰ ਕੋਈ ਗਾਖੜੀ ਕਾਰ ਕਮਾਵਾਂ, ਕੀ ਕੀਤਾ, ਪੁੱਛ ਲਿਆ ਕਿ ਸਤਿਗੁਰੂ ਇਸ਼ਨਾਨ ਕਿਹੜੇ ਵੇਲੇ ਕਰਦੇ ਨੇ। ਉਸ 62 ਸਾਲ ਦੇ ਬਜ਼ੁਰਗ ਨੇ
अपने मोढ़ियां ते गागर रखी। एक साल नहीं, दो साल नहीं, 12 साल उस महापुरुष ने गागर ढोई ते इन्नी मेरे दाते दी रहमत नाल भिज गए बाबा अमरदास के धन गुरु अंगद साहब सच्चे पातशाह इन्ने डुल पए ते तीन शब्द कहे सन। मैं कई बारी कहना जिदन डिगे सन ते उदन इको गल कही सी, दाता जी अज शरीर पता नहीं जवाब देंदा पिया है, अज डिग पिया वा खड्डी विच, उस पासे नहीं जाना, उस वेले किन्नी कमाई सी। एक विद्वान ने तो इथों तक लिखे है कि जदो डिगे ने खड्डी दे विच ते पुछया सी कौन, महिमा प्रकाश वार्तक दे शब्द ने, कह लगे ये होगा अमरु बेनवा, सदा है भटकता फिरता, ना कबू चैन करता। उस औरत का उत्तर सी, ये अमरु बेनवा होगा, सदा है भटकता फिरता, ना कबू चैन करता। कह लगे बकारा हो तो ऐसा हो, इत बकारा दर्द बेकार नहीं, बकारा दर्द जे किसी बोली मारनी है ते एहो जी मारे अगले का सीना चीर के चले जाए। देखो 72 साल का बुजुर्ग जदो शब्द सुनिया, बकारा हो तो ऐसा हो, गागर नहीं डिगन दिती, इको दम पिजा होया हिरदा सी, सुनिया भी मेरे गुरु के घर नू कहिंदा पिया भी इहदी थां कोई नहीं, आवाज देख के कहन लगे कि पगली तू क्या बकती है मेरे गुरु की शान में, चुप रहो। कहने उसी दम हो गई पागल, इशारा हो तो ऐसा हो। रब जे किते बोल नू दम दे इना दे, अज डिगे गागर दे लै के खड्डी विच आउना सिखी दान तई, ते हजूर कृपालू जी इंतजार पे करदे सन। कहन लगे दाता अज खड्डी विच डिगे आ, हस के कहिंदे ने फल जदो पकदे ने ना ते कुदरत दा सुभाए पकण तो बाद धरती ते डिग पैंदे ने, कोई जरूरी नहीं कि डिगे कोई बेकार नहीं। कहिंदे तुसी खड्डी विच डिगे हो ते अज तुहानू खड्डी तो डिग्गिया नू गुरु नानक दी गद्दी मिलेगी, तुसी सिर ते गागर ढोई है, ये गागर तुहानू दुनिया विच उजागर करेगी। लोग कहिंदे सन नगुरा है, लोग कहिंदे ने बेथावा है, मैं कहना तुसी पहल कीती है, पहल करन तो बाद तुहानू महल मिलेगा, ते जिन्हां नू किते भी ढोई नहीं मिलेगी अमरदास जी, उन्हां निथावियां दी थां तुसी बन जाओगे। जिन्हां निमाणियां नू किते भी थां नहीं मिलेगी, उन्हां निमाणियां दे मान तुसी बनोगे। उस वेले कदी तक्यो 73 साल दे बजुर्ग दे नेत्र सेजल सन, गुरु अंगद साहब ने कृपा कीती। मैं इतिहास वल ज्यादा नहीं, सिर्फ एक दो झांकियां उन्हां दी जीवन विचों जिन्हां ने सिक्खी मंगी उन्हां दीआं सांझियां करनियां चाहना वा। अज गुरु अमरदास गुरु बने ने, पट आए ने, मेरे गुरु के दर्शन किए ने, उन्होंने अज क्या दुनिया के लोगो, अज गुरु अमरदास का पुरब मनाने पे है ना। तो मैं बेनती करा, भाई वीर सिंह कहिंदे सन, लिखते ने कि जदों पुरब मनाना है प्यारे की गारे गंध मनाना है उदो सवेरे अरदास करिया कर, दाता अज तेरा पुरब है, तुसी एक दिन संसार से आए घालना करके, तुसी हनेरे दिलां विच आ के ज्ञान दे शब्द दे दीवे बाले, अज तेरा पुरब है मेरे खिरदे विच अपने शब्द दा प्रकाश कर दे, मैं तेरे दर तो मंगण आया, तेरा पुरब है, मेरी झोली विच नाम दी सिक्खी दी दात पा दे। सह बाबा अमरदास जी बारे भट्टा ने कुछ बचन कहे ने, वह मैं दो कसवैये आप नाल सांझे करने ने। कहिंदे ने कि बाबा गुरु अमरदास हुण जदों तुरदे ने ते जिस धरती ते बाबा अमरदास जी दे चरण पै जांदे ने, कहिंदे ने उस धरती दे सारे पाप ही कटे जांदे ने। ये गुरु ग्रंथ साहिब दे शब्द ने। असीं कहांगे जे भट्टा ने तां इवें गुरु स्तुति विच कह दिता, वह नहीं गुरु के सिखो, इस भट्टां दे सवैयां नूं केवल एवें फोकी उस्तत ना समझो, शब्द की टेक लैके देखो। ते साहिबता कहिंदे जिथे बैसन साध जन सो थान सुहंदा, जिथे रब की बंदगी करने वाले बह जन थां तां वह भागा वाली हो जाती है। ते जिन्हें 13-12 साल गागर धोई ते गुरु दे हुकम नूं मन्निया, जिथे उहदे चरण पैणगे धरती ते पाप क्यों नहीं कटे जाणगे। अज बेनती कर गुरु अमरदास, मेरे खिरदे विच चरण चुका दे, मैं तेरी सिक्खी की दात मंगना आ। तवज्जो दिया जे, गुरु अमरदास परसिया पोहम पातक विनाश है, कि गुरु अमरदास धरती से चरण रखन ते धरती दे पाप दगद हो जाते हैं। गुरु अमरदास परसिया सिद्ध साधक आसास है,
तेरे ता चरना दी धूड़ सिद्ध जोगी पे मंगदे ने। गुरु अमरदास परसिया पोहम पातक विनाशा, गुरु अमरदास परसिया से साधक कुसाता है, गुरु अमरदास परसिया है। कह लगे हुंदा कि ये अंदर दा भय दूर हो जांदा है, अपाओ लभै गौ चुका है। एक बिन सुगण जो तो रहे, जा समंतर मान वै लहै, जाल पा पदार्थ कितड़े, गुरु अमरदास दिठै मिले। जे तन गुरु अमरदास दे कोई दर्शन करे ते कहन लगे मुंह मंगिया मुरादा तांदे ने। फिर उन्होंने कहा जी गुरु अमरदास जी नु चेते कर, उते शब्द वरते ने। कहन लगे प्यारिया के चरण ता पर सकिया ते चरण गुरु अमर पवल रहे हैं, हाथ ता पर सकिया ते हाथ लगे गुरु अमर पै है, जी ता पर सकिया ते जी गुरु अमर पणी जय, नैन ता पर सकिया ते नैन गुरु अमर पखी जय, सरवण ता पर सकिया ते सरवण गुरु अमर सुनी जय, सकिया ते सो ही योजित ही बसै गुरु अमरदास निज जगत पेत, सकिया ते सो सिर जालप भणे जो सिर निवै गुर अमर मित। ओनू सिखी दी दात क्यों नहीं मिलेगी, शब्द वरते ने। कहन लगे गुरु के सिखा गुरु अमरदास दे चरना नु परस ले, गुरु अमरदास जी दे मार्ग ते चुल, चल तेरे हाथ पवित्र होणगे जदो परसेगा, जदो तुरेगा चरण पवित्र होणगे, जदो तू अखा नाल गुरु अमरदास दे दर्शन करेगा नेत्र पवित्र होणगे, जदो कन्ना नाल गुरु अमरदास दे आनंद नु सुनेगा कन्न पवित्र होणगे, जदो तेरे हिरदे विच सिखी टिक जाएगी उदो तेरा किरदा पवित्र हो जाएगा। वो तन है सिर जिहड़ा तन गुरु अमरदास दे चरणा विच रोज चुकदा है। आप कमाई कीती है, हुण तको उहनां दे दर ते सिक्खी दे दान मंगण किवें आए। दो सिखां दा जरूर मैं उदाहरण देना चाहना। पहला सिख है सत्कार योग बाबा बुढ़ा जी, दूजे सिख ने भाई पारो जी, जिन्हां नूं भाई पारो परमहंस कहा जांदा है। भाई गुरदास ने उदो उन्हां दी गिनती करदिया सिखां विच कहा, कहन लगे पारो जुलका परमहंस पूरे सतगुर कृपा धारी। पूरी एक तुक भाई पारो लई दित्ती आप जी दे ज्ञात लई। इह उही भाई पारो जुलका है जिन्हें गुरु अंगद साहब नूं कदे पुछिया सी दाता कि परमहंस की परिभाषा की हुंदी, परमहंस किनूं कहिंदे ने। उस वेले दाते ने कहा सी कि परमहंस उह ने जेड़े जिउंदे जी अपनी देह विचों अपने आप नूं बदेई कर लैण, जेड़े जिउंदे जी अपनी देह विचों आत्मा नूं तक सकण। परमहंस उह ने जेड़े गुरमत ते दुरमत दा निखारा कर देण, परमहंस उह ने जिन्हां दी जिंदगी दी खुराक केवल शब्द बनदी है। ते भाई पारो ने पुछया दाता कोई बन नहीं सकदा है, ते गुरु अंगद साहब ने कहा पारो गोइंदवाल वाले नूं मिलदा रही, बन दी गल करना एक दिन गुरु नानक तेनू ही बना दे, मिलता रही गोइंदवाल वाले नू तेरे ते मेहर होगी। गुरु अंगद साहब तो बाद भाई पारो सुल्तानपुर दे नेड़े डल्ला पिंड है, उथों दे वसनीक ने। ते सिख तवारी कहिंदी है कि 72 महापुरश ब्रह्म ज्ञानी उस वेले डल्ले पिंड विच रहिंदे सन, धन गुरु अमरदास जी जिहड़े कृपा दे पात्र सन। भाई पारो दा इक नेम सी रोजाना घोड़ी ते चढ़ के उन्हां ने डल्ले पिंड तो आउणा है गोइंदवाल साहब दी धरती ते। ते उन्हां बारे पढ़िया है कि जदों बाणी पढ़दे सन ना कहिंदे जिस राह तो निकलदे सन इन्नी सुरीली आवाज ते इन्ने भिज्जे सन कि उन्हां दे पिछे पिछे पंछी भी डारा बना के उड़दे हुंदे सन। आपां कहांगे जी किवें, वैसे गल्लां सारियां रुखियां नहीं, असल विच इह कमाई वालियां दे जीवन ने। जे असीं कहीए जी किवें पंछी भी किवें पिछे तुर पए, ओह इहदे तुक दे की अर्थ करांगे, 84 मेदनी सब सेव करंदा, ओह जीवन वाला है। जदों असीं कहांगे भी इह किवें, ते गुरु साहिब कहिंदे शब्द दी तसीर है सी इह कि बीज मंत्र सर्व को ज्ञान है। ओ भाई पारो गुरु अमरदास दे वेले उन्हें ब्यास दरिया पार कीता सी, ते एक सज्जन जलंधर दा सूबेदार केवल 2 घड़ियां उहदे कोल खलो के उहदी जिंदगी पलट दित्ती सी। फौज छड के गुरु अमरदास दे चरणां विच आ के कहिंदा सी दाता पारो दी मैं संगत कीती है, अंदर नूं टिका मिलिया है, ते तुसीं कृपा करके मैनूं सिक्खी दी दात दिओ। आप नूं पता होवे 22 मंजियां विचों जलंधर दा हाकम अल्लाह यार उहनूं इक मंजी दित्ती सी, उह गुरु अमरदास दा सिख बणिया सी। सिख दी संगत करके अज तक वो सिख मंगदा कि ये सिखां नूं सिक्खी दान
ਗੁਰੂ ਅਮਰਦਾਸ ਇੱਥੇ ਉੱਠੇ ਨੇ, ਭਾਈ ਪਾਰੋ ਨੂੰ ਆਵਾਜ਼ ਦਿੱਤੀ ਤੇ ਸੂਰਜ ਪ੍ਰਕਾਸ਼ ਵਿੱਚ ਲਿਖਿਆ, ਕਹਿਣ ਲੱਗੇ ਭਾਈ ਪਾਰੋ ਤੂੰ ਅੱਜ ਮੇਰਾ ਰੂਪ ਹੋ ਚੁੱਕਾ ਹੈ। ਦੇਖੋ ਸ਼ਬਦ ਸਨ, ਤੈਨੂੰ ਆਉਣ ਦੀ ਜ਼ਰੂਰਤ ਨਹੀਂ, ਤੂੰ ਜਿੱਥੇ ਵੀ ਬਹਿ ਜਾਏਗਾ ਗੁਰੂ ਤੇਰੇ ਨਾਲ ਹੈ। ਅੱਜ ਭਰੀ ਸੰਗਤ ਵਿੱਚ ਜਦੋਂ ਕਿਹਾ ਪਾਰੋ ਤੁਸੀਂ ਪਰਮ ਹੰਸ ਹੋ, ਮੇਰਾ ਰੂਪ ਹੋ ਗਏ ਹੋ, ਤੇ ਨਾਲ ਇੱਕ ਸ਼ਬਦ ਵਰਤਿਆ, ਕਹਿਣ ਲੱਗੇ ਮੈਂ ਚਾਹੁੰਦਾ ਵਾਂ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ ਤੁਹਾਨੂੰ ਦੇ ਦਈਏ। ਸਿੱਖ ਮੰਗਦਾ ਕੀ, ਮੈਂ ਬੇਨਤੀ ਕਰਾਂ ਉਹ ਗੁਰੂ ਕੇ ਸਿੱਖਾਂ, ਤੂੰ ਗੱਦੀ ਕਦੀ ਨਾ ਮੰਗੀ, ਜੇ ਮੰਗਣ ਤੁਰਿਆ ਤੇ ਗੁਰੂ ਕੀ ਗੋਦੀ ਮੰਗ ਲੈ, ਕਿਉਂਕਿ ਗੱਦੀ ਵਾਲੇ ਛਿੜਕ ਜਾਂਦੇ ਨੀ। ਇਸ ਗੱਦੀ ਦਰਸ ਮੈਂ ਦੁਨਿਆਵੀ ਕਰਨਾ ਪਿਆ, ਗੱਦੀ ਵਾਲੇ ਛਿੜਕਦੇ ਨੀ, ਗੋਦੀ ਵਾਲਿਆਂ ਨੂੰ ਕਦੀਆਂ ਤੱਤੀ ਵਾਹ ਵੀ ਨੀ ਲੱਗਦੀ ਹੁੰਦੀ। ਬਾਬਾ ਗੁਰੂ ਅਮਰਦਾਸ ਕਹਿਣ ਲੱਗੇ ਪਾਰੋ ਉੱਥੇ ਸ਼ਬਦ ਨੇ ਪਰਮ ਹੰਸ ਮੇਰੋ ਹੀ ਰੂਪ, ਪਰਮ ਸਿਆਨਕ ਮਹਾ ਅਨੂਪ, ਬਖਸ਼ਤ ਹੂੰ ਮੈਂ ਜਗ ਗੁਰਿਆਈ, ਕਰੋ ਉਧਾਰ ਲੋਕ ਸਮਦਾਈ, ਮੈਂ ਤੁਹਾਨੂੰ ਗੁਰਤਾ ਗੱਦੀ ਦੇਣਾ ਕਿ ਤੁਸੀਂ ਦੁਨੀਆਂ ਦਾ ਭਲਾ ਕਰੋ। ਕਹਿੰਦੇ ਨੇ ਭਾਈ ਪਾਰੋ ਸੰਗਤ ਵਿੱਚ ਉੱਠ ਖਲੋਤੇ, ਹੱਥ ਜੋੜ ਕੇ ਸ਼ਬਦ ਵਰਤੇ ਨੇ, ਕਰ ਜੋਰੇ ਪਾਰੋ ਪ੍ਰਗ ਪਰਿਓ, ਤਰਾਏ ਤਰਾਏ ਕਰ ਬਚਨ ਉਚਰਿਓ। ਕਹਿਣ ਲੱਗੇ ਦਾਤਾ ਜੀ ਗੁਰ ਸਿੱਖੀ ਮੁਝ ਭਾਵੈ, ਗੁਰ ਆਈ ਸਤਿਗੁਰੈ ਸੁਹਾਵੈ, ਤੁਸੀਂ ਇੱਕ ਕਿਰਪਾ ਕਰ ਦਿਓ, ਅੱਜ ਕਹਿ ਦਿਓ ਪਾਰੋ ਅੰਤਲੇ ਸਮਾਜ ਤੱਕ ਤੇਰੀ ਸਿੱਖੀ ਨਿਭ ਜਾਏ। ਬਸ ਮੈਨੂੰ ਸਿੱਖੀ ਦੀ ਦਾਤ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਕੁਰਬ ਹੈ ਨਾ, ਉਹਨਾਂ ਤੋਂ ਵੀ ਸਿੱਖ ਸਿੱਖੀ ਦਾ ਦਾਨ ਪੈ ਮੰਗਦੇ ਨੇ। ਕਰ ਜੋਰੇ ਪਾਰੋ ਪਗ ਪਰਿਓ, ਤਰਾਏ ਤਰਾਏ ਕਰ ਬਚਨ ਉਚਰਿਓ। ਕਹਿਣ ਲੱਗੇ ਦਾਤਾ ਜੀ ਗੁਰ ਸਿੱਖੀ ਮੁਝ ਭਾਵੈ, ਗੁਰ ਆਈ ਸਤਿਗੁਰੈ ਸੁਹਾਵੈ, ਮੁਝ ਪਰ ਕਿਰਪਾ ਦ੍ਰਿਸ਼ ਕੋ ਧਰੀਐ, ਜੇ ਤਰੁੱਠੇ ਉਤੇ ਗੁਰ ਸਿੱਖੀ ਪਦ ਬਖਸ਼ਣ ਕਰੀਏ, ਮੈਂ ਅਜੇ ਭੇਖ ਦਾ ਸਿੱਖ ਹਾਂ, ਅੱਜ ਤੋਂ ਬਾਅਦ ਤੁਸੀਂ ਕਹਿ ਦਿਓ ਤੂੰ ਅਸਲੀਅਤ ਵਿੱਚ ਸਿੱਖ ਬਣ ਜਾ। ਗੁਰੂ ਕੇ ਸਿੱਖੋ ਕੈਸਾ ਸਿੱਖੀ ਦਾ ਦਾਨ ਕਹਿ। ਸਹਿਬ ਕਿਰਪਾਲੂ ਜੀ ਨੇ ਦੂਜਾ ਸ਼ਬਦ ਕਿਹਾ ਸੀ ਬਾਬੇ ਬੁੱਢੇ ਨੂੰ, ਸਿੱਖੀ ਬੜੀ ਉੱਚੀ ਹੈ। ਮੈਂ ਅੱਗੇ ਫਿਰ ਅਰਜ ਕਰਨੀ ਹੈ ਕਿਹੜਾ ਸਿੱਖੀ ਦਾ ਦਾਨ ਅਸੀਂ ਮੰਗਣਾ, ਕੇਵਲ ਸਾਖੀ ਰੂਪ ਨਹੀਂ। ਬਾਬੇ ਬੁੱਢੇ ਨੇ ਇੱਕ ਸੰਨ ਲਾਈ ਸੀ ਗੁਰੂ ਅਮਰਦਾਸ ਜੀ ਨੂੰ ਪ੍ਰਗਟ ਕਰਨ ਲਈ ਪਿੰਡ ਬਾਸਰ ਕੇ, ਤੇ ਬਾਹਰ ਆ ਕੇ ਧੰਨ ਗੁਰੂ ਅਮਰਦਾਸ ਜੀ ਨੇ ਕਿਹਾ ਸੀ ਕਿ ਬਾਬੇ ਬੁੱਢੇ ਦੇ ਸੰਬੰਧੀ, ਕਹਿਣ ਲੱਗੇ ਇਹ ਭਵਜਲ ਕੋ ਬੋਏ ਤਪਾਰਾ, ਇਹ ਦੁਨੀਆਂ ਵਿੱਚ ਬਾਬਾ ਬੁੱਢਾ ਤੂੰ ਇੱਕ ਜਹਾਜ਼ ਦੀ ਤਰ੍ਹਾਂ ਹੈ, ਤੇਰੀ ਸੰਗਤ ਕਰਕੇ ਕਈਆਂ ਨੂੰ ਸਿੱਖੀ ਮਿਲੇਗੀ। ਕਹਿਣ ਲੱਗੇ ਇਹ ਜਗ ਕੋ ਹੈ ਬੋਏ ਤਪਾਰਾ, ਭਵਜਲ ਤੇ ਕਰਾ ਹੈ ਨਿਸਤਾਰਾ, ਸਿੱਖੀ ਅਵਦਨਾ ਇਸਤੇ ਭਰੈ, ਨਾਮ ਲੈਤ ਗਰ ਵਿਘਨ ਸੁਹਰੈ, ਤੇਰੇ ਤੋਂ ਅੱਗੇ ਕੋਈ ਸਿੱਖ ਨੀ ਦਿਸਣਾ। ਤੇ ਅੱਜ ਬਾਬਾ ਜੋ ਮੰਗੇ ਦਿਆਂਗੇ, ਤੇ ਚਰਨ ਪਕੜ ਕੇ ਕਹਿਣ ਲੱਗੇ ਜੇ ਤਰੁੱਠੇ ਹੋ ਨਾ ਜਿਹੜੀ ਸਿੱਖੀ ਦਿੱਤੀ, ਜੇ ਮੇਰੀ ਅੰਤਲੇ ਸਮੇਂ ਤੱਕ ਨਿਭ ਜਾ। ਗੁਰੂ ਕੇ ਸਿੱਖੋ ਸਿੱਖੀ ਦਾ ਦਾਨ ਤਾਂ ਮੰਗਿਆ, ਕੀ ਪਤਾ ਇਸ ਮਨ ਦਾ ਅਵੇੜੇ ਦਾ ਕਿੱਥੇ ਨੇ ਤਿਲਕ ਜਾਣਾ, ਕਿੱਥੇ ਨੇ ਥਿਰਕ ਜਾਣਾ। ਗੁਰੂ ਅਮਰਦਾਸ ਭਾਈ ਪਾਰੋ ਮੰਗਦਾ ਤੇ ਮੁਝ ਕੋ ਗੁਰ ਸਿੱਖੀ ਭਾਵੈ, ਬਾਬਾ ਬੁੱਢਾ ਜੀ ਮੰਗਦੇ ਨੇ ਸਿੱਖੀ ਨਿਭ ਜਾਏ। ਕਿਹੜੀ ਸਿੱਖੀ ਦੀ ਦਾਤ ਅਸੀਂ ਮੰਗਣੀ ਹੈ? ਆਓ ਭਾਈ ਗੁਰਦਾਸ ਦੇ ਬਚਨਾਂ ਵਿੱਚੋਂ ਤੱਕੋ। ਅੱਜ ਅਸੀਂ ਕਹਿ ਰਹੇ ਹਾਂ ਸਿੱਖਾਂ ਨੂੰ ਸਿੱਖੀ ਦਾਨ। ਭਾਈ ਸਾਹਿਬ ਕਹਿੰਦੇ ਨੇ ਸਿੱਖੀ ਦਾਨ ਵਿੱਚ ਪਹਿਲੀ ਪੌੜੀ ਚੇਤੇ ਰੱਖੀ ਕਿ ਕੁਰਬਾਣੀ ਤਿੰਨਾਂ ਗੁਰਸਿੱਖਾਂ, ਪਿੱਛਲ ਰਾਤੀ ਉੱਠ ਬਹਾਂਦੇ। ਇਹਦੇ ਸਿੱਖਾਂ ਨੂੰ ਸਿੱਖੀ ਦਾਨ, ਕੁਰਬਾਣੀ ਤਿੰਨਾਂ ਗੁਰਸਿੱਖਾਂ, ਅੰਮ੍ਰਿਤ ਵੇਲਾ ਸਰ ਨਾ ਬੰਦੇ। ਕੁਰਬਾਣੀ ਤਿੰਨਾਂ ਗੁਰਸਿੱਖਾਂ, ਇੱਕ ਮਨ ਹੋਏ ਗੁਰ ਜਾਪ ਜਪੰਦੇ। ਕੁਰਬਾਣੀ ਤਿੰਨਾਂ ਗੁਰਸਿੱਖਾਂ, ਸਾਧ ਸੰਗਤ ਮਿਲ ਜਾਏ ਜੁੜਨਦੇ। ਕੁਰਬਾਣੀ ਤਿੰਨਾਂ ਗੁਰਸਿੱਖਾਂ, ਕਹਿਣ ਲੱਗੇ ਗੁਰਬਾਣੀ ਸੁਣ ਗਾਏ ਸੁਣਦੇ। ਕੁਰਬਾਣੀ ਤਿੰਨਾਂ ਗੁਰਸਿੱਖਾਂ, ਮਨ ਮੇਲੀ ਕਰ ਮੇਲ ਮਿਲਣ ਦੇ। ਕੁਰਬਾਣੀ ਤਿੰਨਾਂ ਗੁਰਸਿੱਖਾਂ, ਭਾਏ ਭਗਤ ਗੁਰਪੁਰਬ ਕਰਨ ਦੇ, ਗੁਰ ਸੇਵਾ ਫਲ ਸੁਭਲ ਬੁਲਣ ਦੇ। ਇਹ ਵੇ ਸਿੱਖੀ ਜਿਹੜੀ ਅਸੀਂ ਰੋਜ਼ ਮੰਗ ਕੇ ਕਹਿੰਦੇ ਦਾਤਾ ਤੁਹਾਨੂੰ ਸਿੱਖੀ ਦਾ ਦਾਨ ਦੇ। ਸਿਰਫ ਇਹ ਇੱਕ ਪੱਖ ਹੈ ਸਹਿ। ਭਾਈ ਗੁਰਦਾਸ ਕਹਿੰਦੇ ਨੇ ਉਹ ਸਿੱਖ ਜਿਹੜਾ ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਕਰਦਾ, ਗੁਰੂ ਕੇ ਬਖਸ਼ੇ ਹੋਏ ਜਪ ਨੂੰ, ਗੁਰੂ ਕੇ ਬਖਸ਼ੇ ਹੋਏ ਮੰਤਰ ਨੂੰ ਜਪਦਾ, ਸੰਗਤ ਵਿੱਚ ਆਉਂਦਾ, ਗੁਰਬਾਣੀ ਪ੍ਰੀਤ ਨਾਲ ਸੁਣਦਾ, ਆ ਕੇ ਮਨ ਮੇਲੀਆਂ ਨਾਲ ਆਪਣੀ ਸਾਂਝ ਪਾਉਂਦਾ ਹੈ। ਗੁਰੂ ਕਾ ਸਿੱਖ ਜਦੋਂ ਗੁਰਪੁਰਬ ਆਉਂਦਾ ਤੇ ਭਾਵਨਾ ਨਾਲ ਮਿਲਾਉਂਦਾ, ਇਹੋ ਜਿਹੇ ਗੁਰਸਿੱਖਾਂ ਦੀ ਕੀਤੀ ਹੋਈ ਸੇਵਾ ਸਫਲ ਹੁੰਦੀ ਹੈ। ਭਾਈ ਗੁਰਦਾਸ ਨੇ ਇੱਕ ਦੂਜੀ ਪੌੜੀ ਕਹੀ, ਵੈਸੇ ਤਾਂ ਉਹਨਾਂ ਦੇ ਬੇਅੰਤ ਪ੍ਰਮਾਣ ਅਰਜ਼ ਕਰਨੇ ਨੇ ਜਿਹੜੇ ਸਿੱਖੀ ਦੀ ਜਾਚ ਸਿਖਾਉਂਦੇ ਨੇ। ਭਾਈ ਸਾਹਿਬ ਕਹਿੰਦੇ ਨੇ ਗੁਰਸਿੱਖੀ ਕਿਹੜੀ ਮੰਗਣੀ ਹੈ? ਬਾਹਰ ਦੇ ਕੇਵਲ ਵਿਖਾਵੇ ਵਾਲੀ ਨਹੀਂ। ਕਹਿਣ ਲੱਗੇ ਇਹੋ ਜਿਹੀ ਅਰਦਾਸ ਕਰ
ਜਿਹੜੀ ਗੁਰੂ ਗ੍ਰੰਥ ਸਾਹਿਬ ਨੇ ਸ਼ਬਦ ਦੇ ਰੋਸ਼ਨੀ ਤੈਨੂੰ ਦਿੱਤੀ ਹੈ। ਕਹਿੰਦੇ ਨੇ ਜਿਹੜਾ ਸਿੱਖ ਹੈ ਨਾ ਉਹਦਾ ਪਹਿਲਾ ਲੱਛਣ ਇਹ ਵੇ ਕਦੀ ਉਹ ਆਪੇ ਦਾ ਪ੍ਰਗਟਾਵਾ ਨਹੀਂ ਕਰਦਾ, ਸਿੱਖੀ ਕਮਾਉਣ ਵਾਲਾ ਕਦੀ ਦਾਅਵੇ ਨਹੀਂ ਜੇ ਕਰਦਾ। ਦੂਜਾ ਲੱਛਣ ਉਹਦਾ ਇਹ ਵੇ ਕਿ ਉਹਨੇ ਆਪਣੀ ਸੁਰਤ ਵਿੱਚੋਂ ਕਦੀ ਗੁਰੂ ਦੇ ਸ਼ਬਦ ਨੂੰ ਵੱਖ ਨਹੀਂ ਹੋਣ ਦਿੱਤਾ, ਇਉਂ ਕਹਿ ਲਓ ਸ਼ਬਦ ਤੋਂ ਉਹਦੀ ਸੁਰਤ ਕਦੀ ਉਖੜਦੀ ਨਹੀਂ। ਕਹਿਣ ਲੱਗੇ ਤੀਜਾ ਉਹਦਾ ਗੁਣ ਇਹ ਵੇ ਕਿ ਜਿੰਨੀ ਦੇਰ ਤੱਕ ਗੁਰੂ ਨੂੰ ਦੇਖ ਨਾ ਲੈ ਉਨੀ ਦੇਰ ਤੱਕ ਕਿਸੇ ਵੱਲ ਝਾਤੀ ਨਹੀਂ ਮਾਰਦਾ ਪਿਆ। ਉਹਦਾ ਤੀਜਾ ਗੁਣ ਇਹ ਵੇ ਚਾਰ ਬੰਦਿਆਂ ਵਿੱਚ ਬਹਿੰਦਾ ਤੇ ਚੁੱਪ ਕਰਕੇ ਬੈਠਾ, ਲੋਕ ਸਮਝਦੇ ਨੇ ਚੁੱਪ ਗੜੁੱਪ ਬੋਲਦਾ ਕੋਈ ਨਹੀਂ, ਪਰ ਕਿੰਨੇ ਨੇ ਦੁਨੀਆਂ ਨੂੰ ਕੀ ਪਤਾ ਉਹਦੇ ਬੁੱਲਾਂ ਨਾਲ ਵਾਹਿਗੁਰੂ ਗੁਰਮੰਤਰ ਦਾ ਪਿਆਲਾ ਲੱਗਾ, ਉਹ ਬਿਨਾਂ ਬੋਲਣ ਤੋਂ ਉਸ ਨਾਮ ਦੇ ਪਿਆਲੇ ਵਿੱਚੋਂ ਰਸ ਲੈ ਜਾਂਦਾ। ਇਹ ਵੇ ਸਿੱਖੀ ਜਿਹੜੀ ਅਸੀਂ ਮੰਗਨੇ ਪਏ ਹਾਂ। ਭਾਈ ਸਾਹਿਬ ਨੇ ਸ਼ਬਦ ਵਰਤੇ ਨੇ, ਕਹਿਣ ਲੱਗੇ ਗੁਰ ਸਿੱਖੀ ਗੁਰ ਸਿੱਖ ਸੁਣ ਅੰਦਰ ਸਿਆਣਾ ਬਾਹਰ ਭੋਲਾ, ਸ਼ਬਦ ਸੁਰਤ ਸਭ ਦਾਨ ਹੋਏ ਬਿਨ ਗੁਰ ਸ਼ਬਦ ਨਾ ਸੁਣੀ ਬੋਲਾ, ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਬਿਨ ਅੰਨਾ ਖੋਲਾ। ਅਗਰ ਸ਼ਬਦ ਵਰਤੇ ਨੇ ਵਾਹਿਗੁਰੂ ਗੁਰ ਸ਼ਬਦ ਲੈ ਪਿਰਮ ਪਿਆਲਾ ਚੁੱਪ ਚ ਬੋਲਾਂ, ਪੈਰੀ ਪੈਪਾ ਖਾ ਕੋਏ ਚਰਨ ਧੋਏ ਚਰਨਾਉਦਕ ਚੋਲਾ। ਜੇ ਉਹ ਅੰਦਰੋਂ ਪਿਆਲੇ ਨਾਮ ਦੇ ਨੂੰ ਪੀਂਦਾ ਤੇ ਗੁਰੂ ਕੇ ਸਿੱਖੋਂ ਰੌਲਾ ਨਹੀਂ ਪਾਉਂਦਾ, ਸਭ ਦੇ ਚਰਨਾਂ ਦੀ ਖਾਕ ਬਣ ਜਾਂਦਾ। ਤੁਸੀਂ ਸਿਆਣੇ ਬੈਠੇ ਹੋ, ਭਾਈ ਗੁਰਦਾਸ ਜੀ ਦੀ 12ਵੀਂ ਵਾਰ ਜ਼ਰੂਰ ਪੜ੍ਹਿਓ, 11ਵੀਂ ਤੇ 12ਵੀਂ। 11ਵੀਂ ਵਾਰ ਵਿੱਚ ਤਾਂ ਉਹਨਾਂ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅੰਗਦ ਸਾਹਿਬ ਤੱਕ ਗੁਰੂ ਹਰਗੋਬਿੰਦ ਸਾਹਿਬ ਤੱਕ ਸਿੱਖਾਂ ਦਾ ਜ਼ਿਕਰ ਕੀਤਾ। 12ਵੀਂ ਵਾਰ ਜਿਹੜੀ ਹੈ ਨਾ ਉਹ ਅਸਲ ਵਿੱਚ ਸਿੱਖ ਦੀ ਰਹਿਤ ਮਰਿਆਦਾ ਕਿ ਸਿੱਖ ਨੇ ਕੀ ਕਰਨਾ, ਸਿੱਖੀ ਕੀ। ਉੱਥੇ ਭਾਈ ਸਾਹਿਬ ਨੇ 11ਵੀਂ ਵਾਰ ਜਦੋਂ ਸ਼ੁਰੂ ਕੀਤੀ ਹੈ ਨਾ ਉਹਦੇ ਵਿੱਚ ਦੂਜੀ ਪੌੜੀ ਜਿਹੜੀ ਉਹਦੀ ਪਹਿਲੀ ਤੁਕ ਹੈ, ਉਹ ਤੁਕ ਤੁਸੀਂ ਸਿਆਣੇ ਜਿਹੜੇ ਉਰਦੂ ਪੜ੍ਹੇ ਹੋ ਫਾਰਸੀ ਪੜ੍ਹੇ ਹੋ ਉਹ ਸਮਝੋਗੇ ਇਸ ਗੱਲ ਨੂੰ। ਕਹਿਣ ਲੱਗੇ ਸਿੱਖੀ ਮੰਗਣ ਲੱਗਿਆਂ ਅਰਦਾਸ ਕਰੀ ਕਿ ਮੈਂ ਸਿੱਖੀ ਕਮਾਉਂਦਿਆਂ ਸਭ ਦੇ ਚਰਨਾਂ ਦੀ ਧੂੜ ਰਹਾਂ, ਕਿਤੇ ਮੇਰਾ ਗੁਣ ਹੰਕਾਰ ਨਾ ਬਣ ਜਾਏ, ਕਿਤੇ ਮੇਰੀ ਕਮਾਈ ਮੇਰੇ ਅੰਦਰ ਦੀ ਖੌਮੇ ਨਾ ਬਣ ਜਾਏ। ਇੱਕ ਦਿਨ ਮੈਂ ਅਰਜ਼ ਕੀਤੀ ਸੀ ਕਿ ਗੁਰੂ ਸਾਹਿਬ ਨੇ ਤਾਂ ਸ਼ਬਦ ਵਿੱਚ ਸਾਨੂੰ ਰੋਸ਼ਨੀ ਦਿੱਤੀ ਹੈ, ਇੱਕ ਪਾਸੇ ਕਹਿੰਦੇ ਨੇ ਜਪ ਤਪ ਸੰਯਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰੱਖ ਸ਼ਰਮਾ। ਤੇ ਜਿਹੜਾ ਜਪ ਤਪ ਕਰਦਾ ਤੇ ਜੇ ਕਿਤੇ ਅੰਦਰੋਂ ਥੋੜਾ ਜਿਹਾ ਖਿਲ ਜਾਏ ਉਹਨੂੰ ਗੁਰੂ ਸਾਹਿਬ ਕਹਿੰਦੇ ਨੇ ਅਨਕ ਤਪੱਸਿਆ ਕਰੇ ਅਹੰਕਾਰ ਨਰਕ ਸੁਰਗ ਫਿਰ ਅਵਤਾ। ਉਹਨੇ ਤਪ ਬੜਾ ਕੀਤਾ। ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਮਨ ਕੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਈ। ਤੇ ਦੂਜੇ ਪਾਸੇ ਕਹਿੰਦੇ ਤੀਰਥ ਬਰਤ ਅਰਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜੂ ਕੁੰਚਰ ਇਸ਼ਨਾਨ। ਕਹਿਣ ਲੱਗੇ ਚੰਗਾ ਕੰਮ ਨੀ ਤੂੰ ਕੀਤਾ, ਮੌਤ ਆ ਗਈ। ਦੂਜੇ ਪਾਸੇ ਕਹਿੰਦੇ ਨੇ ਜਿੰਨਾ ਕੀਤੇ ਅੰਦਰੋਂ ਹੰਕਾਰੀ ਹੋ ਗਏ, ਉਹ ਇੰਜ ਹੋ ਗਿਆ ਜਿਵੇਂ ਹਾਥੀ ਨੂੰ ਕਿਸੇ ਇਸ਼ਨਾਨ ਕਰਾਇਆ। ਬੇਨਤੀ ਜਿਹੜੀ ਕਰਨਾ ਪਿਆ ਵਾ, ਕਹਿਣ ਲੱਗੋ ਤੇ ਸ਼ਬਦ ਵਰਤਿਆ ਜਦੋਂ ਅਸੀਂ ਮਹਿਰਮ ਲਿਖਨੇ ਕਦੇ ਤੱਕ ਉਹ ਮਹਿਰਮ ਜਦੋਂ ਪਾਇਆ ਜਾਂਦਾ ਉਹਦੇ ਅਖਰੂਪ ਕੀ ਨੇ। ਉੱਥੇ ਅਸੀਂ ਮੀਮ ਪਹਿਲਾਂ ਸ਼ਬਦ ਵਰਤਿਆ ਜਾਂਦਾ, ਖੇ ਤੇ ਰੇ ਮੀਮ ਆਪਾਂ ਲਿਖਨੇ ਆ ਮਹਿਰਮ। ਪਰ ਇਹ ਗੱਲ ਚੇਤੇ ਰੱਖੋ ਜੇ ਖੇ ਦੇ ਵਿੱਚ ਨਿੱਕੀ ਜਿਹੀ ਬਿੰਦੀ ਪਾ ਦਈਏ ਜਿਹਨੂੰ ਉਰਦੂ ਵਿੱਚ ਅਸੀਂ ਨੁਕਤਾ ਕਹਿੰਦੇ, ਜੇ ਕਿਤੇ ਨਿੱਕੀ ਜਿਹੀ ਇੱਕ ਬਿੰਦੀ ਇੱਕ ਵਾਰੀ ਪੈਨ ਦੀ ਟੱਚ ਕਰਕੇ ਪਿਛਾ ਲੈ ਆਓ ਉਹ ਮਹਿਰਮ ਤੋਂ ਬਣ ਜਾਏਗਾ ਮੁਜਰਮ, ਭਾਵੇਂ ਪੇਸ਼ ਉੱਤੇ ਲੱਗੀ ਹੋਵੇ ਚਾਹੇ ਨਾ। ਕਿਉਂਕਿ ਜਦੋਂ ਉਰਦੂ ਸਰਲ ਹੋ ਕੇ ਪੜ੍ਹਦੇ ਨੇ ਉਦੋਂ ਜ਼ਬਰ ਜ਼ੇਰ ਤੇ ਪੇਸ਼ ਲਾਉਣ ਦੀ ਜ਼ਰੂਰਤ ਨਹੀਂ ਮਹਿਸੂਸ ਕਰਦੇ, ਆਪਣੇ ਆਪ ਸਿਆਣੇ ਸ਼ਬਦਾਂ ਨੂੰ ਸਮਝ ਜਾਂਦੇ। ਉਹ ਕਹਿਣ ਲੱਗੇ ਇੱਕ ਨੁਕਤੇ ਹੋਏ ਜੈ ਮਹਿਰਮ ਮੁਜਰਮ ਖੈਰ ਖੁਵਾਰੀ। ਜੇ ਮਹਿਰਮ ਹੋਵੇਗਾ, ਮਹਿਰਮ ਦਾ ਅਰਥ ਦਿਲ ਦੇ ਭੇਦੀ ਅੰਦਰ ਦੀ ਜਾਣਨ ਵਾਲੇ ਅੰਦਰ ਦੇ ਰਾਜ਼ਦਾਰ। ਤੇ ਚੇਤੇ ਰੱਖੀ ਜਿੱਦਣ ਮੁਜਰਮ ਬਣ ਗਿਆ ਨਾ ਜਿਹੜਾ ਦਿਲ ਦਾ ਭੇਦੀ ਉਹ ਵੀ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ। ਮੈਂ ਸੋਚਿਆ ਵੀ ਭਾਈ ਸਾਹਿਬ ਨੇ ਇਹ ਸਿੱਖੀ ਦੀ ਮਰਿਆਦਾ ਦੱਸਦਿਆਂ ਪਹਿਲੀ ਇਹ ਤੋਕ ਕਿਉਂ ਕਹਿ ਦਿੱਤੀ ਕਿ ਇੱਕ ਨੁਕਤੇ ਹੋਏ ਜੈ ਮਹਿਰਮ ਮੁਜਰਮ ਖੈਰ ਖੁਵਾਰੀ। ਜੇ ਤਾਂ ਬਣੇਗਾ ਮਹਿਰਮ ਤੇ ਗੁਰੂ ਦਰ ਤੋਂ ਮਿਲੇਗੀ ਖੈਰ, ਤੇ ਜੇ ਕਿਤੇ ਖੌਮੇ ਦਾ ਨਿੱਕਾ ਜਿਹਾ ਨੁਕਤਾ ਲੱਗ ਗਿਆ ਮੈਂ ਵੱਡਾ ਸਿੱਖ, ਤੇ ਚੇਤੇ ਰੱਖੀ ਮੁਜਰਮ ਬਣ ਜਾਏਗਾ ਤੇ ਮੁਜਰਮ ਹਮੇਸ਼ਾ ਖੁਵਾਰ ਹੁੰਦੇ। ਸਿੱਖੀ ਤੂੰ ਕਮਾਣੀ ਕਿਵੇਂ ਵੇ? ਭਾਈ ਸਾਹਿਬ ਨੇ ਸ਼ਬਦ ਵਰਤੇ ਨੇ, ਫਿਰ ਉਸ ਪੌੜੀ ਵੱਲ ਆਵਾਂ, ਕਿਹੜੀ ਸਿੱਖੀ ਦੀ ਦਾਤ ਮੰਗੀਏ? ਕਹਿਣ ਲੱਗੇ ਗੁਰ ਸਿੱਖੀ ਗੁਰ ਸਿੱਖ ਸੁਣ ਅੰਦਰ ਸਿਆਣਾ ਬਾਹਰ ਭੋਲਾ, ਸ਼ਬਦ ਸੁਰ ਸਵਦਾਨ ਹੋਏ ਬਿਨ ਗੁਰ ਸ਼ਬਦ ਨਾ ਸੁਣੀ ਬੋਲਾਂ, ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਬਿਨ ਅੰਨਾ ਖੋਲਾ।
ਪੈਰੀ ਪੈ ਪਾ ਖਾ ਕੋਈ ਚਰਨ ਧੋਏ ਚਰਨਾਦਿਕ ਚੋਲਾ ਵਾਹਿਗੁਰੂ ਕੋਲ ਸ਼ਬਦ ਲੈ ਪਿਰਮ ਪਿਆਲਾ ਚੁੱਪ ਚ ਬੋਲਾਂ ਚਰਨ ਕਮਲ ਚਿੱਤ ਭਵਰ ਕਰ ਭਵਜਲ ਅੰਦਰ ਰਹਿ ਨਰੋਲਾ ਜੀਵਨ ਮੁਕਤ ਸਚਾਵਾ ਚੋਲਾ। ਕਿਹੜੀ ਸਿੱਖੀ ਮੰਗਣੀ ਹੈ ਜਿਹਨੂੰ ਭਾਈ ਸਾਹਿਬ ਨੇ ਕਿਹਾ ਗੁਰਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਥਰ ਨਾ ਬੰਦਾ ਗੁਰ ਕੈ ਬਚਨ ਉਚਾਰ ਕੈ ਧਰਮਸ਼ਾਲਾ ਦੀ ਸੁਰਤ ਕਰਨ ਦਾ ਕਹਿਣ ਲੱਗੇ ਸਾਧ ਸੰਗਤ ਵੀ ਜਾਏ ਕੈ ਗੁਰਬਾਣੀ ਦੇ ਪ੍ਰੀਤ ਸੁਣਨ ਦਾ ਸ਼ੰਕਾ ਮਨੋ ਮਿਟਾਏ ਕੈ ਗੁਰਸਿੱਖਾਂ ਦੀ ਸੇਵ ਕਰਨ ਦਾ ਕਿਰਤ ਵਿਰਤ ਕਰ ਧਰਮ ਦੀ ਲੈ ਪ੍ਰਸ਼ਾਦ ਆਣ ਵਰਤਨ ਦਾ ਗੁਰਸਿੱਖਾਂ ਨੂੰ ਦੇ ਕਰ ਪਿੱਛੋਂ ਬੱਚਿਆਂ ਆਪ ਖਵੰਦਾ ਕਲੀ ਕਾਲ ਪ੍ਰਗਾਸ ਗਰ ਗੁਰ ਚੇਲਾ ਚੇਲਾ ਗੁਰਸੰਦਾ ਦਾਤਾ। ਮੈਂ ਬੇਨਤੀ ਕਰਨਾ ਮੈਨੂੰ ਆਹ ਸਿੱਖੀ ਦੀ ਦਾਤ ਨਹੀਂ ਜਿਹੜੇ ਤੇਰੇ ਸ਼ਬਦ ਬੋਲ ਕੇ ਕਹਿੰਦੇ ਪਏ। ਹਜ਼ੂਰ ਕਿਰਪਾਲੂ ਜੀ ਨੇ ਸਿੱਖ ਦੀ ਜਦੋਂ ਉਪਮਾ ਕੀਤੀ ਹੈ ਇੱਕ ਬੇਨਤੀ ਕਰਕੇ ਸਮਾਪਤੀ ਕਰਨੀ ਹੈ। ਧੰਨ ਗੁਰੂ ਅਰਜੁਨ ਦੇਵ ਸੱਚੇ ਪਾਤਸ਼ਾਹ ਉਹਨਾਂ ਦੇ ਸੰਬੰਧ ਵਿੱਚ ਪ੍ਰੋਫੈਸਰ ਪਦਮ ਸਾਹਿਬ ਨੇ ਇੱਕ ਬਹੁਤ ਸੋਹਣੀ ਸਾਖੀ ਦਿੱਤੀ ਸੀ। ਦੇਖੋ ਉਹਨਾਂ ਦੀ ਸਭ ਤੋਂ ਪਹਿਲੀ ਕਿਤਾਬ ਸੀ, ਅੱਜ ਜੇ ਕਿਤੇ ਆਪਾਂ ਗੁਰਮਤ ਨੂੰ ਲਿਖਣ ਵਾਲੇ ਵਿਦਵਾਨਾਂ ਨੂੰ ਪੜ੍ਹਨੇ ਹਾਂ ਜਦੋਂ ਪੁਰਾਤਨ ਵਿਦਵਾਨ ਪੜ੍ਹੀਦੇ ਨੇ ਨਾ ਉਹਨਾਂ ਵਿੱਚੋਂ ਪਿਆਰਾ ਸਿੰਘ ਜੀ ਪਦਮ ਉਹਨਾਂ ਨੇ ਬਹੁਤ ਗੁਪਤ ਖਜ਼ਾਨੇ ਜਿਹੜੇ ਨੇ ਉਹ ਪ੍ਰਗਟ ਕੀਤੇ ਸਨ। ਅੱਜ ਤੀਕਰਾਂ ਅਸੀਂ ਇਹ ਪੜ੍ਹਨੇ ਨਾ 52 ਕਵੀ ਨੇ, ਪਰ ਉਹਨਾਂ 52 ਕਵੀ ਲੱਭ ਕੇ ਇੱਕ ਇੱਕ ਉਹਨਾਂ ਦੀ ਰਚਨਾ ਵੀ ਦਰਜ ਕਰ ਦਿੱਤੀ। 52 ਕਵੀਆਂ ਤੋਂ ਬਿਨਾਂ 36 ਲਿਖਾਰੀ ਹੁੰਦੇ ਸਨ ਜਿਹੜੇ ਉਲੱਥੇ ਕਰਦੇ ਸਨ ਤੇ ਉਹ ਕਹਿੰਦੇ ਸਨ ਚਾਰ ਲਿਖਾਰੀ ਹਰ ਵੇਲੇ ਗੁਰੂ ਕਲਗੀਧਰ ਜੀ ਦੇ ਨਾਲ ਰਹਿੰਦੇ ਸਨ, ਜੋ ਗੁਰੂ ਗੋਬਿੰਦ ਸਿੰਘ ਕਿਰਪਾਲੂ ਉਚਾਰਦੇ ਸਨ ਉਹ ਨਾਲ ਨਾਲ ਅੰਕਿਤ ਕਰੀ ਜਾਂਦੇ ਸਨ। ਉਹਨਾਂ ਕਿਤਾਬ ਲਿਖੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਰਤਨ ਉਹ ਪੜ੍ਹਨ ਵਾਲੀ। ਉਹਨਾਂ ਨੇ ਸਭ ਤੋਂ ਪਹਿਲੀ ਉਹਨਾਂ ਦੀ ਪੁਸਤਕ ਸੀ ਸਾਡੇ ਗੁਰਦੇਵ, ਉਹਦੇ ਵਿੱਚ ਜਦੋਂ ਉਹਨਾਂ ਸਿੱਖੀ ਦੀ ਵਿਆਖਿਆ ਕੀਤੀ ਤੇ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੇ ਦਰ ਤੇ ਇੱਕ ਫਕੀਰ ਆਇਆ ਸੀ। ਉਹਨੇ ਆ ਕੇ ਕਿਹਾ ਮਹਾਰਾਜ ਤੁਸੀਂ ਕਿਰਪਾ ਕਰੋ ਕਿ ਮੇਰੀ ਝੋਲੀ ਵਿੱਚ ਕੁਝ ਖੈਰ ਪਾਓ। ਤੇ ਕਹਿੰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਨੇ ਨਾ ਆਪਣੇ ਕੋਲੋਂ ਟਕੇ ਦਿੰਦਿਆਂ ਪਹਿਲਾ ਟਕਾ ਦੇ ਕੇ ਕਿਹਾ ਸੀ ਇਹ ਟਕਾ ਹੈ ਆਦ ਗੁਰੂ ਨਾਨਕ ਸਾਹਿਬ ਜੀ ਕੇ ਨਾਮ ਕਾ ਤੇ ਨਾਲ ਕਿਹਾ ਜਿਹੜੇ ਅਕਾਲ ਕੇ ਅਨੰਦ ਭਗਤ ਸਨ। ਦੇਖੋ ਕਹਿਣ ਲੱਗੇ ਇਹ ਟਕਾ ਹੈ ਜੋ ਪੈਸੇ ਦਿੱਤੇ ਗੁਰੂ ਨਾਨਕ ਕੇ ਨਾਮ ਕਾ ਜੋ ਅਕਾਲ ਕੇ ਅਨੰਦ ਸਿੱਖ ਹੈ। ਦੂਸਰਾ ਟਕਾ ਦੇ ਕੇ ਕਹਿਣ ਲੱਗੇ ਇਹ ਟਕਾ ਹੈ ਗੁਰੂ ਅੰਗਦ ਸਾਹਿਬ ਕਾ ਤੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਹੁਕਮ ਮੰਨ ਕੇ ਕਮਾ ਲਿਆ। ਦੂਸਰਾ ਤੀਸਰਾ ਦੇਖ ਕੇ ਕਿਹਾ ਇਹ ਹੈ ਗੁਰੂ ਅਮਰਦਾਸ ਜੀ ਕੇ ਨਾਮ ਕਾ ਜਿਨ੍ਹਾਂ ਨੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਮਣੇ ਲੋਕ ਲਾਚ ਛੱਡ ਕੇ ਪ੍ਰੇਮ ਨਾਲ ਸੇਵਾ ਕੀਤੀ। ਤੀਜਾ ਟਕਾ ਚੌਥਾ ਦਿੰਦਿਆਂ ਕਿਹਾ ਇਹ ਹੈ ਗੁਰੂ ਰਾਮਦਾਸ ਜੀ ਕੇ ਨਾਮ ਕਾ ਜਿਨ੍ਹਾਂ ਨੇ ਕਦੀ ਵੀ ਦੁਨਿਆਵੀ ਰਿਸ਼ਤੇ ਨੂੰ ਗਣਾਇਆ ਨਹੀਂ, ਕੇਵਲ ਭਾਵਨਾ ਨਾਲ ਗੁਰੂ ਜਾਣ ਕੇ ਸੇਵਾ ਕੀਤੀ। ਚਾਰ ਟਕੇ ਦੇ ਦਿੱਤੇ ਤੇ ਸ਼ਬਦ ਵਰਤੇ ਪਹਿਲਾ ਗੁਰੂ ਨਾਨਕ ਸਾਹਿਬ ਜੋ ਅਕਾਲ ਦੇ ਸਿੱਖ ਨੇ, ਗੁਰੂ ਅੰਗਦ ਸਾਹਿਬ ਜੋ ਗੁਰੂ ਨਾਨਕ ਸਾਹਿਬ ਦੇ ਸਿੱਖ ਨੇ, ਗੁਰੂ ਅਮਰਦਾਸ ਜਿਹੜੇ ਗੁਰੂ ਅੰਗਦ ਸਾਹਿਬ ਦੇ ਸਿੱਖ ਨੇ, ਗੁਰੂ ਰਾਮਦਾਸ ਜਿਹੜੇ ਧੰਨ ਗੁਰੂ ਅਮਰਦਾਸ ਦੇ ਸਿੱਖ ਨੇ। ਜਦੋਂ ਆਪਣੀ ਵਾਰੀ ਆਈ ਤੇ ਪਿੱਛੇ ਖੱਤ ਖਿੱਚਿਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਕਹਿਣ ਲੱਗੇ ਮਹਾਰਾਜ ਤੁਸੀਂ ਆਪਣੇ ਨਾਮ ਕਾ, ਕਹਿਣ ਲੱਗੇ ਜੇ ਮੈਂ ਸਿੱਖੀ ਕਮਾਣ ਤੁਰਿਆ ਵਾਂ, ਸਮਝ ਨਹੀਂ ਪਈ ਵੀ ਸਿੱਖੀ ਕਮਾਣੀ ਕਿਵੇਂ। ਗੁਰੂ ਕੇ ਸਿੱਖੋ ਕਹਿਣਾ ਬਹੁਤ ਸੌਖਾ ਹੈ, ਸਿੱਖੀ ਦਾ ਕਿਰਦਾਰ, ਸਿੱਖੀ ਦਾ ਇਖਲਾਸ, ਸਿੱਖੀ ਵਾਲਾ ਜੀਵਨ, ਤੇ ਜਿਨ੍ਹਾਂ ਨੇ ਸਿੱਖੀ ਕਮਾਈ ਉਹਨਾਂ ਨੂੰ ਫਿਰ ਮੇਰੇ ਬਾਬੇ ਨੇ ਬਾਣੀ ਵਿੱਚ ਕਿਹਾ, ਕਹਿਣ ਲੱਗੇ ਧਨ ਧਨ ਭਾਗ ਇਹਨਾਂ ਭਗਤ ਜਨਾਂ ਜੋ ਹਰ ਨਾਮਾ ਹਰ ਮੁਖ ਕਹਿ ਪਿਆ। ਧਨ ਧਨ ਭਾਗ ਤਿਨਾ ਸੰਤ ਜਨਾਂ ਜੋ ਹਰ ਜਸ ਸਰਵਣੀ ਸੁਣ ਪਿਆ। ਧਨ ਧਨ ਭਾਗ ਤਿਨਾ ਸਾਖ ਜਨਾਂ ਉੱਥੇ ਸ਼ਬਦ ਵਰਤੇ ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਧਨ ਧਨ ਭਾਗ ਤਿਨਾ ਗੁਰਮੁਖਾਂ ਸ਼ਬਦ ਵਰਤੇ ਜੋ ਗੁਰ ਸਿੱਖ ਲੈ ਮਨ ਜਿਣਤਿਆ। ਅਖੀਰ ਤੇ ਕਹਿਣ ਲੱਗੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜ੍ਹਤਿਆ। ਸਭ ਤੋਂ ਵੱਡੇ ਭਾਗ ਉਸ ਗੁਰਸਿੱਖ ਦੇ ਨੇ ਜੋ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵੀ ਜੁੜਿਆ ਤੇ ਸ਼ਬਦ ਦੀ ਕਮਾਈ ਕਰਦਾ ਪਿਆ। ਮੇਰਾ ਦਾਤਾ ਮੇਰ ਕਰੇ ਇਸੇ ਸਬਜੈਕਟ ਨੂੰ ਯਤਨ ਕਰਾਂਗਾ ਕੱਲ ਨਹੀਂ ਤੇ ਦੋ ਦਿਨ ਹੋਰ ਇਸੇ ਵਿਸ਼ੇ ਨੂੰ, ਕਿਉਂਕਿ ਸਿੱਖੀ ਇੰਨਾ ਵਿਸ਼ਾਲ ਵਿਸ਼ਾ। ਮਾਸਟਰ ਜੀ ਨੂੰ ਕਿਸੇ ਪੁੱਛਿਆ ਸੀ ਤਾਰਾ ਸਿੰਘ ਉਹਨਾਂ ਨੂੰ ਕਿ ਸਿੱਖੀ ਪਹਿਲਾਂ
ਕਿ ਦੇਸ਼ ਭਗਤੀ ਪਹਿਲਾਂ। ਤੇ ਮਾਸਟਰ ਜੀ ਨੇ ਕਿਹਾ ਸੀ, ਕਹਿਣ ਲੱਗੇ ਮੈਨੂੰ ਤੂੰ ਭੁਲੇਖੇ ਵਿੱਚ ਨਾ ਪਾ, ਸਿੱਖੀ ਬਹੁਤ ਵੱਡਾ ਘਰ ਹੈ ਤੇ ਦੇਸ਼ ਭਗਤੀ ਇੱਕ ਨਿੱਕਾ ਜਿਹਾ ਕੰਸੈਪਟ ਹੈ, ਸਿੱਖੀ ਬਹੁਤ ਵੱਡਾ ਵਿਸ਼ਾ ਹੈ, ਇਹਨੂੰ ਆਪਾਂ ਕੱਲ ਪਰਸੋਂ ਜਿੰਨੇ ਦਿਨ ਲੱਗੇ ਯਤਨ ਕਰਾਂਗੇ ਕਿ ਸ਼ਬਦ ਦੀ ਟੇਕ ਲਵਾ ਸਕੀਏ। ਅੱਜ ਇੰਨੀਆਂ ਤੂੰ ਬੇਨਤੀਆਂ ਪ੍ਰਵਾਨ ਕਰਿਓ ਆਪ ਸੰਗਤ ਦੇ ਦਰਮਿਆਨ। ਸਾਡੇ ਅਤਿ ਸਤਿਕਾਰਯੋਗ ਸੰਤ ਬਾਬਾ ਲਾਭ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹ ਵੀ ਆਏ ਹੋਏ ਨੇ ਆਪ ਸੰਗਤ, ਉਹਨਾਂ ਦੇ ਦਰਸ਼ਨ ਦਾਰੇ ਵੀ ਕਰੋ, ਆਪ ਉਹਨਾਂ ਦੇ ਕੋਲ ਬੈਠ ਕੇ ਸਿੱਖੀ ਕਮਾਨ ਦੀ ਜਾਂਚ ਵੇਖੋ, ਜਿਹੜਾ ਕਮਾਨ ਤੁਰਦਾ ਸਮਝ ਵੀ ਉਹਦੇ ਤੋਂ ਪੈਂਦੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।